जीण दा सबब बन जांदियां। हो किते किते आशकां लई रब बन जांदियां। सबब बन जांदियां किते किते आशकां लई रब बन जांदियां। किते सारी जिंदगी रोण छले मुंदियां, किते सारी जिंदगी रोण छले मुंदियां। प्यार च वटाइयां ओहो हाय हाय ओहो, प्यार च वटाइयां जदों जान छले मुंदियां। प्यार च वटाइयां जदों जान छले। जदों सोने यार दी निशानी बन जांदियां, लोहे दियां तारां जिंदगानी बन, हायो जिंदगानी बन, हायो जिंदगानी बन जांदियां। वटाइयां जदों जान छले मुंदियां, प्यार च वटाइयां जदों जान छले मुंदियां। हो कोई कदे इन्हां नूं वटा के दिल लुटे ना, भरोसा कदे टुटे ना, भरोसा कदे टुटे ना। शाला सदा लगियां निभाउण छले मुंदियां, शाला सदा लगियां निभाउण छले मुंदियां। प्यार च वटाइयां हाय ओहो हाय हाय ओहो, प्यार च वटाइयां जदों जान छले मुंदियां। प्यार च वटाइयां जदों जान छले मुंदियां। हां प्रधान, अज फिर ओ जी इहदा बैरिंग खराब हो गया जी। ओ इहनूं ठीक करा लो मफड़ नूं, तीए दिन सड़क ते नाका लगे बैठ जांदे हो। बस कर ही रहे हां जी। चलो कुछ होर ओदा ही कम हो गया ना भाई, टाइम लगू, आपां तुर के चलदे आं, घर नेड़े ही है। अज पम्मा करी 5 सालां दे बाद कनेडियों अपने पिंड वापस आया। साल 1995। पम्मा गोरी ब्याह लिया। कौन आया? लंबड़दार दा पम्मा आया है। हाँ? नाल गोरी मेम ले आया। ले कर लो गल। पम्मा गोरी भी आ ले आ। पम्मा गोरी भी आ ले आ। कुड़ी की उम्र 23 साल, नर्सिंग कीती हुई ते ओ मुंडा भी बाहरला भाल दे ने। ताई ताई पम्मा ना गोरी वेल आया। की हाय मैं मर जा ना, की कही जांदा है मुंडा। ए छोड़ो आ देख के मैं जाग दिया।
नहीं इन्हें गोरी नाल व्याह करा लिया। नहीं तू ब्याह नूं रोंदी आ, इह तां बच्चा भी जम्मी फिरदा। ऐसी डेरा ला लिया। चल मम्मी चल चलो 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 कम कम आजा मेरे को आजा मेरे पुत्र। मैं इधर पीछे ऐमे जुतियां कसौंदी फिरी रिश्ते वेख दी फिरी ये तो होरी चंद चढ़ आया फुकर रहा। कम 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 मेरा पुत्र माँ ते क्या बिल्कुल माँ ते। दिस इज आवर हाउस कैंट हाउस कैंट पांडे आवे हाँ जी इन्हें अंदर ले जा। कम कम गोरा सर कम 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 बैठ। तेन दसना जरूरी समझना एक मुंडा जमे है रांझा जमया रांझा चन्न चढ़ाउण गया सी चाड़ आया ब्याह करा लिया जिन्हें बूथा चक्या ब्याह करा लिया ब्याह ना हो गया सारी खेड हो गई। इंडिया कमा पहला दसूंगा मेरी गल सुननी फोट फेर पथली नी और लंबड़दारनी दे मुंडे ने मेम ब्याह लैंदी नी दलीपो हां इना दे भी नंद कारज हुंदे ने के इना अंग्रेजां दा साब किताब कुछ होर है। नहीं इना दे भी नंद कारज ही हुंदे है। आ अंग्रेजां दे गुरु घर च नी उधर उधर फुल जे फड़ा के ना ते जफी जे पवा दिंदे ते कहंदे हो गया ब्याह। पम्मे वैसे तू गोरे गोरी नूं रिहा के वधिया कीता घर च रौनकां लगियां पईआं ने। अच्छा तुसीं लगे हुण दारू पीण इहनूं ना पियायो इहने नहीं झूठा सहणा तू भी घट पी ठीक है जी। मेरा वीर ले आया भाभी भाभी लगे फुल गुलाबी मुंडे ओ पाओ पंग ओ आजो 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 जैक कम सिट। भाई परजाई पैग नहीं लाउंदी उत्थों मैं तो छोड़े नाल लवा ली ओए पहला मेरा घरदिआं ने दिमाग खराब कीता वै ਇਹਦੀ ਘਰ ਵਾਲੀ ਉਹ ਬਾਈ ਜੈਕ ਵੀ ਤਾਂ ਭਰਾਈ ਆਪਣਾ ਇਸ ਹਿਸਾਬ ਨਾਲ ਭਰਜਾਈ ਲੱਗੀ ਆਪਣੀ ਬਾਈ ਜੈਕ ਬਾਈ ਦੀ ਫੁੱਲ ਸੇਵਾ ਕਰਨੀ ਆਪਾਂ ਇਹਦੀ ਕੋਈ ਸਾਲੀ ਹੋਈ ਨਾ ਜੈਕ ਲਾ ਕੇ ਸਾਡੂ ਬਣੂ ਸਿੱਧਾ ਕੈਨੇਡਾ। ਗੋਰੇ ਵੀਰੇ ਸੀ ਐਂਡ ਡਰਿੰਕ ਵਾਈ ਉਹ ਮੈਂ ਕਿਹਾ ਦੇਖ ਕੇ ਪੀ ਦਿਸ ਇਜ਼ ਮੇਡ ਬਾਈ ਜੈਟ ਐਂਡ ਫੱਟੇ ਦਿੰਦੀ ਚੱਕ ਓ ਇਟ ਇਜ਼ ਮੇਡ ਬਾਈ ਜੈਟ ਓਕੇ ਬਾਈ ਉਹ ਗੋਰੀ ਭਾਬੀ ਨੂੰ ਬੇਬੇ ਨਾਲ ਥੱਲੇ ਖੱਜਲ ਕਰਦੀ ਹੋਣੀ ਆ ਉਹਨੂੰ ਉੱਪਰ ਹੀ ਸੱਦ ਲੈ ਪਾਂਡੇ ਇਹਨਾਂ ਵੀ ਥੱਲੇ ਨੜ ਗਿਆ। ਓਕੇ ਮਿਸਟਰ ਜੈਕਸ ਚੀਅਰਸ ਚੀਅਰਸ ਚੱਕੋ ਜੈਕ ਵੀਰੇ ਆਪਕੇ ਸਹੁਰਿਓ ਕੇ ਟੱਬਰ ਮੇਂ ਕਿਤਨੇ ਜੀ ਹੈ ਸੌਰੀ ਮੇਰਾ ਮਤਲਬ ਭਾਬੀ ਕੀ ਭੈਣੇ ਸਾਲੀਸ ਔਰ ਸਾਲੀ ਵਨ ਔਰ ਟੂ खीरा दे दिया की होया यार जस्सी कित्थे आप जवंदा मैं दिखी नहीं केड़ी जस्सी
ਉਹ ਪਛਣੀ ਚਾਚੀ ਤ੍ਰਿਪਤੀ ਜੀ ਜਿਹੜੀ ਆਪਣੇ ਨਾਲ ਪੜ੍ਹਦੀ ਹੁੰਦੀ ਸੀ ਤੈਨੂੰ ਕਿੱਥੋਂ ਯਾਦ ਲੱਗੀ ਦੱਸੀ ਯਾਦ ਤਾਂ ਯਾਰ ਪਿਛਲੇ 5 ਸਾਲਾਂ ਦੀ ਹੁੰਦੀ ਉਹ ਤੇਰੀ ਗੱਲਬਾਤ ਸੀ ਉਹਦੇ ਨਾਲ ਤੂੰ ਮੈਨੂੰ ਦੱਸਿਆ ਨਹੀਂ ਮੈਂ ਹੁਣੇ ਦੱਸਦਾ ਬਾਪੂ ਕੋਲ ਜਾ ਕੇ ਤੇਰੇ ਇਹਨਾਂ ਲੱਛਣਾ ਕਰਕੇ ਨਹੀਂ ਦੱਸਿਆ ਮੈਂ ਬਾਈ ਤੇਰੇ ਨਾਲ ਕੀ ਘਾਟੀ ਸੀ ਉਹਦੀ ਘਾਟੀ ਨਹੀਂ ਹੋਏ ਦਿਲਾਂ ਦੀ ਸਾਂਝ ਸੀ ਮੇਰੇ ਨਾਲ ਉਹ ਅੱਖਾਂ ਅੱਖਾਂ ਨਾਲ ਸਵਾਲ ਪੁੱਛਦੀ ਸੀ ਮੈਨੂੰ ਰਹਿੰਦਾ ਤੇਰਾ ਚੜਿਆ ਸਰੂਰ ਗੋਰੀਏ ਗੋਰੀਏ ਨੀ ਮੇਰੇ ਚਿਹਰੇ ਤੋਂ ਲੱਥੇ ਨਾ ਤਾਈ ਉਹ ਨੂਰ ਗੋਰੀਏ ਗੋਰੀਏ ਉਹ ਮੈਨੂੰ ਰਹਿੰਦਾ ਤੇਰਾ ਚੜਿਆ ਸਰੂਰ ਗੋਰੀਏ ਨੀ ਮੇਰੇ ਚਿਹਰੇ ਤੋਂ ਲੱਥੇ ਨਾ ਤਾਈ ਉਹ ਨੂਰ ਗੋਰੀਏ ਨੀ ਤੂੰ ਸੱਜਰੀ ਸਵੇਰ ਵਰਗੀ ਹਾਏ ਨੀ ਮੇਰਾ ਹਾਏ ਨੀ ਮੇਰਾ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਕਰਾਂ ਤਾਂ ਕਰਾਂ ਮੈਂ ਦੱਸ ਕੀ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਕਰਾਂ ਤਾਂ ਕਰਾਂ ਮੈਂ ਦੱਸ ਕੀ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਐਸੇ ਇਸ਼ਕੇ ਦੇ ਰੰਗ ਵਿੱਚ ਰੰਗੀ ਹੋਈਆਂ ਲੱਗ ਜਨਮਾਂ ਤੋਂ ਤੇਰੇ ਨਾਲ ਮੰਗੀ ਹੋਈਆਂ ਐਸੇ ਇਸ਼ਕੇ ਦੇ ਰੰਗ ਵਿੱਚ ਰੰਗੀ ਚਾਵਾਂ ਵਾਲੇ ਜੁਗਨੂੰ ਜੇ ਭੱਲੀਏ ਹਨੇਰਿਆਂ ਚ ਜਗੀ ਜਾਂਦੇ ਆ ਉਹ ਕਿੱਕਰਾਂ ਦੇ ਪੀਲੇ ਪੀਲੇ ਫੁੱਲ ਨੀ ਗੁਲਾਬੀ ਮੈਨੂੰ ਲੱਗੀ ਜਾਂਦੇ ਆ ਚਾਵਾਂ ਵਾਲੇ ਜੁਗਨੂੰ ਜੇ ਭੱਲੀਏ ਹਨੇਰਿਆਂ ਚ ਜਗੀ ਜਾਂਦੇ ਆ ਨੀ ਤੂੰ ਸੱਜਰੀ ਸਵੇਰ ਵਰਗੀ ਹਾਏ ਨੀ ਮੇਰਾ ਹਾਏ ਨੀ ਮੇਰਾ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਕਰਾਂ ਤਾਂ ਕਰਾਂ ਮੈਂ ਦੱਸ ਕੀ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਖੁੱਲੀਆਂ ਅੱਖਾਂ ਨਾਲ ਵੇਖ ਸੁਪਨੇ ਵੇ ਤੇਰੇ ਮੇਰੇ ਇੱਕ ਹੋਣ ਦੇ ਕਰਦੀ ਦੁਆਵਾਂ ਏ ਨੀ ਫਾਸਲੇ ਕਦੇ ਨਾ ਸਾਡੇ ਵਿੱਚ ਹੋਣਗੇ ਮੈਂ ਦੱਸ ਕੀ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਕਰਾਂ ਤਾਂ ਕਰਾਂ ਮੈਂ ਦੱਸ ਕੀ ਹਾਏ ਨੀ ਮੇਰਾ ਉਡੂੰ ਉਡੂੰ ਕਰ ਜਾਏ ਜੀ ਤੂੰ ਕੀ ਕਰਨਾ ਪੱਗ ਬੰਨ ਕੇ ਤੂੰ ਤਾਂ ਪਹਿਲਾਂ ਕਿੰਨਾ ਸੋਹਣਾ ਯਾਰ ਮੇਰਾ ਤੈਨੂੰ ਦੇਖੇ ਬਿਨਾਂ ਦਿਨ ਨਹੀਂ ਲੰਘਦਾ ਇੰਨੇ ਸਾਲ ਕਿਵੇਂ ਲੰਘਣਗੇ ਤੂੰ ਵੀ ਮੈਨੂੰ ਯਾਦ ਕਰੇਗਾ ਚੱਲ ਛੱਡ ਚੱਲ ਇਹ ਦੱਸ ਵੀ ਤੇਰੇ ਲਈ ਕੀ ਲੈ ਕੇ ਆਵਾਂ ਬਾਹਰੋਂ ਮੇਮ ਮੇਮ ਗੋਰੀ ਗੋਰੀ ਭਾਬੀ ਅੰਗਰੇਜ਼ੀ ਵਿੱਚ ਨਾ ਮੈਨੂੰ ਬੜੀ ਕੁੱਟ ਪੈਂਦੀ ਆ ਅੰਗਰੇਜ਼ੀ ਵਾਲੀ ਭੈਣ ਜੀ ਤੋਂ ਵੀਰੇ ਲਿਆਏਗਾ ਨਾ ਮੇਮ ਭਾਬੀ ਮੈਨੂੰ ਨਾਲੇ ਅੰਗਰੇਜ਼ੀ ਸਿਖਾ ਦੂਗੀ ਨਾਲੇ ਪਿੰਡ 'ਚ ਚੜਾਈਆਂ ਲੋਕੀ ਕਹਿਣਗੇ ਉਹ ਜਾਂਦਾ ਮੇਮ ਦਾ ਦਿਓਰ ਨਹੀਂ ਪਤਾ ਇੱਥੇ ਦਿਲਾਂ ਦੀ ਗੱਲ ਆ ਜਿੱਥੇ ਖੜ ਗਏ ਤਾਂ ਖੜ ਗਏ ਵਿਆਹ ਤਾਂ ਮੈਂ ਇੱਥੇ ਹੀ ਕਰਾਊਂਗਾ ਵੀਰੇ ਮੈਨੂੰ ਲੱਗ
ਲੱਗਦਾ ਤੁਸੀਂ ਲੱਭ ਲਈ ਹੈ। ਲੱਭ ਤਾਂ ਲਈ ਪਿਆਰ ਵੀ ਕਰਦਾ ਪਰ ਕਹਿ ਨਹੀਂ ਹੋ ਰਿਹਾ। ਬਣੀ ਜਾਣੀ ਹੈ ਤੂੰ ਰਹਿਣ ਹੀ ਦੇ। ਚੱਲ ਮੈਂ ਚੱਲਦਾ। ਖਿਆਲ ਰੱਖੀ ਆਪਦਾ। ਤੂੰ ਵੀ ਆਪਣਾ ਖਿਆਲ ਰੱਖੀ। ਜੇ ਹੋ ਸਕੇ ਤਾਂ ਮੇਰੀ ਉਡੀਕ ਕਰ ਲਈ। फिकर ना कर। बे पम्मे तू आ जा लंघिया। पैरी पेने चाची। हाँ पै जा पुत्र ना हुन तेरे पैरी हाथ मैं लावा। आ ला चाची मत्था टेक दे। चाची सेज ठीक नहीं लगती। की दसा पुत्र तेरे चाचे ने रात मोरां च डांग मारी सुंड पैने ने। क्यों चाची? मिर्च बद पै गई सी दाल च। मिर्च करके डांग मारी? कानू ओनू बवासीर है ना बेचारे नू। ओ अच्छा अच्छा। हाँ आजो बैजो। चाची घरे है नहीं कोई? ना तेनू मैं नहीं दीनी अन्ने नू एडे एडे कॉल डोडे ने। मेरा मतलब चाचा कित्थे है? ओ ता बेगवाल नू गया। बेगल पेके ने ना चाची तेरे? मेरे पेके ता लोहार माजरे ने। लोहार माजरे मैं बड़ी कौड़ी पाई है। उथों दे बच्चे बच्चे दी जुबान ते मेरा नाम है भांडा रेडर। वैसे लोहार माजरे घर कड़े पासे अपना? आ जा जागर ओ अपना जाना। आई आई तू आ जा असि चलनी आ। जागर की बुढ़ी मर गई मैं अफसोस करया वा। ओ चाची गल तो सुन मेरी। मर जणिया बात आवाज तक तेरे चाचे नु नहीं फड़न दती तै किवें फड़ ली? मशूक दा घर सुंघ के लब लैंदे ने। आजा लबी बापू जी सत श्री अकाल। सत श्री अकाल पुत्र। बाबा जी घर का पता पुछना है। हाँ हाँ पुछो पुत्र किदा घर है। बाबा जी कुड़ी है जी बड़ी सोहनी ओदियां हिरनियां अर्गियां अखां गुलाब दियां पत्तियां अर्गे बोलो दे ते रंग निरा दुद्ध। ओ बाबा घर पता? घर दा तां पता नहीं मिलदा पर इहदियां गल्लां सुन के स्वाद जिहा बहुत आ रहा है। चंगा सुन ऐ करो आ पिंड च बड़ोंगे ना? हाँ जी। पहली बीही च बड़दी जेड़ा दरवाजा पहला खुला होवे उस च बड़ जाना। अच्छा मतलब वो घर उहना दा ही? ओए तैं घर कुर तो की लेना है वो छितरी खाने है ऐस करो ना सी उस करो सी। ओ बाबा तेरियां गल्लां सुन के लगदा छितर तैं भी बहुत खाते है। मारदा गल्लां। चला यार लक्षण ठीक नहीं बाबे दे। दफा कर यार। अपने यारा दोस्तां तो थोड़ी चकाया सी। मारदा गल्लां। किधर नूं चलीए? इधर नूं चलदे।
आ गया, हट पिछे जा। पीछे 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 लगी केड़े वेले टूट गई कोई जदों पुछूगा सुनाउण जोगे नहीं कोई जदों पुछूगा सुनाउण जोगे नहीं तेरे नाल नैन कादे चार हो गए किसे नाल नजरां मिलाउण जोगे नहीं केड़े वेले लगी केड़े वेले टूट गई कोई जदों पुछूगा सुनाउण जोगे नहीं वख होण नू नहीं सी दिल करदा जद वी हुंदियां मुलाकातां सी जिथे कदे बैठ देसी दोवें मिलके मुड़ के दोबारा उथे आउण जोगे नहीं हाए केड़े वेले लगी केड़े वेले टुट गई कोई जदों पुछूगा सुनाउण जोगे नहीं ओ पीला भरावा पीला पैग चक हुण तां तैनूं मामा कहण वाला भी आ गया तेन पता नहीं तू मेनु कि खुशखबरी दिती है पोद कर चलिए हाँ चल तैयार हो जा हाँ। मैं भी तैयार होके आऊं हाँ ठीक है छेती कर भुख लगी तेरे पुत नू दुध पा दे मैं जाना है गल सुन अज बड़ी सोहनी लग रही है
किन्नी खुश है मेरी धी, परमात्मा इन्हें ऐ खुश रखे। आलो जी लस्सी। We got more stuff to drink. What is lassi? Milk in toda at night and morning rilking. Madani in milk and then round, round, round. And then pachal in toda. ਰਹਿਣ ਤੋਂ ਜ਼ਿਆਦਾ ਖਵਾਓ ਪਿਆ ਉਹਨਾਂ ਇਹਨਾਂ ਨੂੰ। ਰਾਤ ਵੀ ਇਹਨੇ ਜ਼ਿਆਦਾ ਪੀ ਲਈ ਸੀ, ਬਾਅਦ 'ਚ ਔਖਾ ਹੋਇਆ ਸੀ। ਨਾਲੇ ਅੱਜ ਇਹਨਾਂ ਨੇ ਤਾਜ ਮਹਿਲ ਵੇਖਣ ਜਾਣਾ ਆਗਰੇ, ਪਹਿਲਾਂ ਗੁਰਦੁਆਰਾ ਸਾਹਿਬ ਛੱਡ ਗਏ ਉਹਨਾਂ ਮੈਂ ਜਾ ਕੇ। ਵੀਰੇ ਇਹਨਾਂ ਨੂੰ ਲੱਸੀ ਤਾਂ ਦੱਸ ਦੇ ਪਹਿਲਾਂ ਕੀ ਹੁੰਦੀ ਆ। ਛੱਡ, ਇਹਨਾਂ ਨੇ ਗਾਂ ਬਹੁਤ ਬੁਰੀਆਂ ਬੰਨੀਆਂ। ਕਿੰਨੇ ਸਾਲ ਬਾਅਦ ਮੈਂ ਪੰਮੀ ਨੂੰ ਮਿਲੂੰਗੀ। ਮੈਨੂੰ ਸਮਝ ਨਹੀਂ ਆਉਂਦਾ ਮੈਂ ਉਹਨੂੰ ਕਵਾਂਗੀ ਕੀ। ਓਹੋ, ਕਹਿਣਾ ਕੀ ਆ ਉਹਨੂੰ, ਕਈ 5 ਸਾਲ ਹੋ ਗਏ ਘਰਦੇ ਦੀਆਂ ਗਾਲਾਂ ਖਾਂਦੀ ਨੂੰ, ਚੇਤੀ ਲੈ ਜਾਵੇ ਆ ਕੇ। ਟੈਂਪੂ ਵਾਲਾ ਹੌਲੀ ਚਲਾ ਰਿਹਾ। ਟੈਂਪੂ ਵਾਲਾ ਤਾਂ ਨਹੀਂ ਹੌਲੀ ਚਲਾ ਰਿਹਾ, ਤੈਨੂੰ ਹੀ ਜ਼ਿਆਦਾ ਕਾਹਲੀ ਪਈ ਹੋਈ ਆ, ਚੱਲੀ ਨਾ ਹੋਵੇ। ਵੀਰੇ ਛੇਤੀ ਚੱਲੋ। ਉਹ ਸਬਰ ਕਰ, ਉਹ ਛੇਤੀ ਜਾ ਰਿਹਾ। Jack, yo, help me take one more photo. Yeah, you can do. ਛੇਤੀ ਮੁੜ ਆਈ। ਕੀ ਗੱਲ, ਭੂਆ ਦੇ ਘਰੇ ਦਿਲ ਨਹੀਂ ਲੱਗਿਆ? ਦਿਲ ਤੇ ਨਹੀਂ ਲੱਗਿਆ ਬੇਬੇ, ਜੱਸੀ। ਹਾਂ ਬੇਬੇ। ਬੇਬੇ ਉਹ ਤੂੰ ਇੱਕ ਰਿਸ਼ਤੇ ਬਾਰੇ ਗੱਲ ਕਰ ਰਹੀ ਸੀ, ਕਰਾ ਦੇ ਮੇਰਾ ਵਿਆਹ ਜਿੱਥੇ ਕਰਾਉਣਾ। ਜੱਸੀ ਪੁੱਤ। ਹਾਂ ਬੇਬੇ। ਸਭ ਕੁਛ ਠੀਕ ਤਾਂ ਹੈ ਧੀਏ, ਆ ਤੇਰੀਆਂ ਅੱਖਾਂ ਕਿਉਂ ਭਰੀਆਂ ਹੋਈਆਂ ਨੇ? ਬਸ ਅੱਖ ਵਿੱਚ ਕੁਛ ਪੈ ਗਿਆ ਸੀ, ਸੜਕ ਰਿਹਾ। ਇੱਥੇ ਦਿਲਾਂ ਦੀ ਗੱਲ ਆ, ਜਿੱਥੇ ਖੜ ਗਏ ਤਾਂ ਖੜ ਗਏ, ਵਿਆਹ ਤਾਂ ਮੈਂ ਇੱਥੇ ਕਰਾਊਂਗਾ।
लंबरदार नहीं है आज चुल्ले मुरे बह के तू नाल का तक अखा खराब करी जाएंगी पुत व्याला आपदा पम्मा नूं लै नाले तेरा काम सौखा हो जू ना इन्ने के काम नूं मैं की गोलदी हां जी बस हुण तां परमात्मा अगे इक्को ही अरदास है भई सुचज्जी जी नूं मिल जे फिर मैं भी मंजे ते बह के सस वाला रोब मारिया करूं नहीं भैणे अजकल दियां नहीं रोब रूब चलदियां नहीं दलीपो आ जा लंघिया लंग्या लंग्या आसाम पुत किताबा भी चक लेंदी कोई ना आ बह जा आयो जी एक मिनट आना हां दस किदा आने हो भैन जदों मेनू पता लग्या मेम गोरे दी बहू है नी मैं ता छेती देने तेरे लवे आई अपने पम्मे दे वास्ते मेरी निगाह च इक बहुत ही वधिया रिश्ता है भाभी छेती दे चक्कर च किते आपदे वर्गी सुनखी जी ना लै आई ना मैं टीचरां दी करी जाओ दसनी काठगढ़ वाले सरदारां दी कुड़ी है बाली सोहणी लम्मी उच्ची ते सुनखी हाथ लाया मैली हुंदी है दो क सालां दी सी कुड़ी दे मां प्यो मर गए ते चाचा ने आप ब्याह नहीं कराया वी चाचियां आके मतेइयां आला सलूक ना करन कुड़ी नु फुल्लां वांगू रख्या होया है एहो जे रिश्ते ना करमा ना मिलदे आ देख ले फोटो वेखो किड्डी सोहणी है ओए लब्बरदार नहीं है मैं देख के की लेना है जिन्हें लाड़ा बनना उनू दिखाओ हां आ गया इनू दिखा ला पम्मे पुत तेरी ताई तेरे लिए रिश्ता लेके आई है कुड़ी बाली सोहणी है ते रिश्ता भी बहुत चंगे घर तो है जे तू आखे तो गल तोरी है गा जे मैं तेनू ठीक लगदा माता ले बन की गल हुण बनू मैं सरवाला आप दिया ही गल्ला बनाई जाई लग्या रहे नहीं तो मैं तेरे पैरों च मारू गोली छिक आई है जुकाम ते बुखार है भाई जी तुसी समझदे क्यों नहीं सियाने ने आख्या भी जदों बुखार होवे ठंडियां पट्टियां रखी दियां ने ओ नहीं रजाइयां ते कंबल देने चाहिदे आ वीरे ठंडियां पट्टियां भाई ठंडियां पट्टियां नाल किते नमूनिया ना हो जाए नाल एक गल दस मैनू बापू ने मरते होए की कहा सीगा आ बड्डा इनू प्यो समझना है फिर जिद्दा मैं कहंदा ओदा करो रजाइयां देओ कुड़ी दे उत्ते कंबल दे दो गद्दे दे दो ठंड ना लग जाए ओ मेरा मुंह की देख रहा ए ले कुड़िए आ ले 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 फड़ आए ले फड़ ओ माता तू भी पाठ करी जा पाठ चाचा जी इस आ ले ले मुंह ढक ले कुड़िए चाचा जी मैं बिल्कुल ठीक हां मेनू कुछ नहीं होया कुड़िए तेनू बुखार है भाई आ गया डॉक्टर ओए आ जा छेती यार बंदी पानी लिया डॉक्टर वास्ते छेती कर की होया जी छोटी कुड़ी नो ओ जे सानू पता हुंदा ता तैनू कानू सद कल फ्रिज चो सब्जी कड्डन वेले थोड़ा खचर अंदर ही बड़ी रही जदों मुंह बाहर कड्या नक टमाटर मांगू लाल उदों ही पटाक पटाक दो छक्का आ गया दो छक्का भाई आज भी आईया ने दो ते दो चार इदा मतलब बुखार मुंह खोल कुड़िए ਕਿੰਨਾ ਹਾਏ ਬੁਖਾਰ ਤਾਂ ਹੈਗਾ ਡਾਕਟਰ ਸਾਹਿਬ ਛੇਤੀ ਠੀਕ ਕਰ ਦੋ ਨਹੀਂ ਇੱਕ ਡਾਕਟਰ ਨੂੰ ਹੋਰ ਸੱਦ ਲਓ ਹੱਡੀਆਂ ਵਾਲੇ ਨੂੰ ਆਪਦੇ ਲਈ ਹੁਣੇ ਟੀਕਾ ਲਾ ਕੇ ਠੀਕ ਕਰ ਦਿੰਦੇ ਨਾ ਨਾ ਟੀਕਾ ਨਹੀਂ ਲਾਉਣਾ ਦਾਦੀ ਗੋਲੀਆਂ ਦੇ ਦੇ ਬੇਸ਼ੱਕ ਟੀਕਾ ਲਾਉਣਾ ਪੈਣਾ ਓਏ ਮੈਂ ਕਹਿ ਰਿਹਾ ਟੀਕਾ ਨਹੀਂ ਲਾਉਣਾ ਨਹੀਂ ਲਾਉਣਾ ਟੀਕਾ ਲਾਉਣਾ ਪੈਣਾ ਓਏ ਓਏ ਕੋਈ ਮੈਨੂੰ ਡਾਕਟਰ ਕੋਲੇ ਲੈ ਚੱਲੋ ਮਾਰਦਾ ਓਏ हाय
ਆਓ ਜੀ ਆਓ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਆਓ ਜੀ ਆਓ ਜੀ ਆਓ ਆਓ ਜੀ ਆਓ ਆਓ ਜੀ ਧੰਨ ਪਾਗ ਸਾਡੇ ਦਰਸ਼ਨ ਪਏ ਇਹਨਾਂ ਦੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਆਇਆ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਆਓ ਜੀ ਆਓ ਸਤਿ ਸ੍ਰੀ ਅਕਾਲ ਜੀ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੰਮੀ ਇਹ ਕੌਣ ਨੇ ਇਹ ਕੁੜੀ ਵਾਲੇ ਆ ਪੁੱਤ ਫਿਰ ਮੁੰਡੇ ਵਾਲੇ ਕਿੱਥੇ ਨੇ ਓਹੋ ਆਪਾਂ ਮੁੰਡੇ ਵਾਲੇ ਆ ਮੁੰਡਾ ਕਿੱਥੇ ਆ ਆ ਵੇਖ ਮੇਰਾ ਮੁੰਡਾ ਮੈਂ ਨਹੀਂ ਮੁੰਡਾ ਮੁੰਡਾ ਹੈਗਾ ਮੈਂ ਤਾਂ ਕੁੱਦਾ ਕੁੱਦਾ ਭਾਈ ਸਾਹਿਬ ਕਾਕਾ ਜੀ ਦੇ ਦਾੜੀ ਮੁੱਛਾਂ ਨਹੀਂ ਆਈਆਂ ਹਜੇ ਅਸਲ ਚ ਗੱਲ ਇਹ ਵੀ ਇਹ ਆਪਣੀ ਮਾਂ ਤੇ ਗਿਆ ਜੀ ਤਾਂ ਕਰਕੇ ਪਾਪੇ ਇਹਨਾਂ ਦੀ ਕੁੜੀ ਵੀ ਦੇਖ ਲਿਓ ਕਿਤੇ ਪਿਓ ਤੇ ਨਾ ਗਈ ਹੋਵੇ ਚੁੱਪ ਕਰ ਅਸਲ ਚ ਨਾ ਜੀ ਇਹ ਮੁੰਡਾ ਸਾਡਾ ਥੋੜਾ ਜਿਹਾ ਭੋਲਾ ਜ਼ਿਆਦਾ ਜੀ ਪਰ ਦਿਲ ਚ ਕੁਝ ਨਹੀਂ ਦੇ ਜੀ ਬਿਲਕੁਲ ਮੈਨੂੰ ਤਾਂ ਮੁੰਡੇ ਦੇ ਦਿਮਾਗ ਚ ਵੀ ਕੁਝ ਨਹੀਂ ਲੱਗਦਾ ਲਓ ਜੀ ਚਾਹ ਪੀਓ ਹਾਂਜੀ ਲਓ ਜੀ ਲਓ ਜਦੋਂ ਪੁੱਤ ਤੇਰਾ ਪਾਪਾ ਮਰ ਗਿਆ ਫਿਰ ਸਾਰਾ ਕੁਛ ਹੀ ਆਪਣਾ ਤੂੰ ਕਦੋਂ ਮਰੇਗਾ ਪਾਪਾ ਨਹੀਂ ਕਰਦਾ ਤੂੰ ਆਪਣੀ ਜੱਸੀ ਵਾਸਤੇ ਮੈਂ ਕਹਿੰਦੀ ਹਾਂ ਡੰਡੀ ਪੈ ਜਾ ਇੱਕ ਮਿੰਟ ਤੋਂ ਪਹਿਲਾਂ ਕਿਤੇ ਹੋਰ ਨਾ ਸ਼ਗਨ ਪਵਾ ਲਿਓ ਮੇਤੋਂ ਰਿਸ਼ਤਾ ਫਿਰ ਅਸੀਂ ਪੱਕਾ ਸਮਝੀਏ ਮੁੰਡਾ ਤਾਂ ਤੁਸੀਂ ਵੇਖ ਹੀ ਲਿਆ ਅਸੀਂ ਤਾਂ ਮੁੰਡਾ ਦੇਖ ਲਿਆ ਹੁਣ ਤੁਸੀਂ ਇਹਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਓ ਸਤਿ ਸ੍ਰੀ ਅਕਾਲ ਉੱਠ ਖੜਾ ਹੋ ਤੁਰ ਪਾ ਹਣ ਬੇਇੱਜ਼ਤੀ ਕਰਾ ਕੇ ਰੱਖਤੀ ਓਏ ਬਾਪੂ ਮੇਰੀ ਬਹੂ ਤਾਂ ਲੈ ਚੱਲੋ ਉਹ ਤਾਂ ਗਾਂ ਚੱਲ ਡਾਂਗਾਣਾ ਪਵਾ ਦੀ ਕਿਤੇ ਬੈ ਜੱਗ ਗਿਆ ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ ਆ ਕਹੇ ਜੇ ਬੰਦੇ ਘਰੇ ਬਿਠਾਈ ਬੈਠਾ ਸੀ ਕੀ ਦੱਸਾਂ ਭੈਣੇ ਆ ਰੂੜਾ ਕਿੰਨੇ ਚਿਰ ਦਾ ਮਗਰ ਪਿਆ ਫਿਰਦਾ ਸੀ ਰਿਸ਼ਤਾ ਕਰਾਉਣ ਨੂੰ ਹੁਣ ਮੈਨੂੰ ਕੀ ਪਤਾ ਸੀਗਾ ਵੀ ਇਹ ਇਹੋ ਜਿਹਾ ਮੁੰਡਾ ਆਪਣੇ ਘਰ ਲੈ ਕੇ ਆਜੂ ਚੱਲ ਛੱਡ ਆ ਦਲੀਪੋ ਮੋਰਨੀ ਇਹਨੇ ਤਾਂ ਅੱਧਾ ਪਿੰਡ ਵਿਆਹਤਾ ਆਪਣੀ ਜੱਸੀ ਦਾ ਵੀ ਰਿਸ਼ਤਾ ਇਹੀ ਕਰਾਊਗੀ ਬੜੇ ਸੋਹਣੇ ਸੋਹਣੇ ਮੁੰਡਿਆਂ ਦੀ ਦੱਸ ਪਾਉਂਦੀ ਹੈ ਦੱਸ ਨੀ ਦਲੀਪੋ ਮੁੰਡਾ ਤਾਂ ਨਿਰਾ ਗਊ ਹੈ ਮੰਗਲਵਾਰ ਨੂੰ ਤੂੰ ਉਹਦੇ ਮੂੰਹ ਚ ਪੇੜਾ ਪਾ ਦੇ ਨਾ ਤੇ ਤੈਨੂੰ ਪੁੰਨ ਲੱਗੂਗਾ ਜਿੱਥੋਂ ਲੰਘਦਾ ਨਾ ਤੇ ਸਲਾਮਾ ਹੁੰਦੀ ਹੈ ਅਮੀਰ ਤਾਂ ਇੰਨਾ ਹੈ ਨਾ ਉਹਨੂੰ ਖੁਦ ਨੂੰ ਨੀ ਪਤਾ ਕੀ ਤੋਂ ਕਿੰਨੇ ਪੈਸੇ ਲੈਣੇ ਹੈ ਤੇ ਪੁਲਿਸ ਵਾਲੇ ਉੱਠ ਉੱਠ ਕੇ ਸਲੂਟ ਮਾਰਦੇ ਓਏ ਹੁਣ ਤਾਂ ਤੂੰ ਪਿੰਡ ਚ ਬੜਾ ਡੀਸੀ ਬਣਿਆ ਫਿਰਦਾ ਕੰਮ ਤੇਰੇ ਸਾਲਿਆ ਨੰਗਾ ਵਾਲੇ ਆ ਬਾਜੀ ਥੋੜੇ ਕਿ ਦਿਨਾਂ ਦੀ ਹੋਰ ਮੁਹਲਤ ਦੇ ਦੋ ਮੈਂ ਵੀ ਕਿਸੇ ਤੋਂ ਲੈਣੇ ਆ ਜੀ ਜਦੋਂ ਹੀ ਮੇਰੇ ਕੋਲੇ ਆਉਂਦੇ ਆ ਉਦੋਂ ਹੀ ਮੋੜ ਦੂੰਗਾ ਜੀ ਸਾਰਿਆਂ ਦੇ ਪੈਸੇ ਤੁਸੀਂ ਐ ਕਰੋ ਚਾਹ ਪੀਓ ਜੀ ਚਾਹ ਤਾਂ ਪੀ ਲੈਣਾ ਇਹ ਨਾ ਹੋਵੇ ਥਾਣੇ ਲਿਜਾ ਕੇ ਤੈਨੂੰ ਪੁੱਠਾ ਟੰਗਣਾ ਪਵੇ ਪੁੱਠਾ ਨਾ ਟੰਗਿਓ ਜੀ ਮੈਨੂੰ ਉਲਟੀਆਂ ਲੱਗ ਜਾਂਦੀਆਂ ਨੇ ਜਿਹੜੇ ਚਾਰ ਡੰਡੇ ਲਾਉਣੇ ਨੇ ਪਰਦੇ ਜੇ ਨਾਲ ਸਿੱਧੇ ਖੜੇ ਦੀ ਲਾ ਲਿਓ ਇੱਕ ਮਿੰਟ ਕੋਈ ਆਇਆ ਜੀ ਮੈਂ ਦੇਖਿਆ ਵਾ ਤੁਸੀਂ ਚਾਹ ਚੱਕੋ ਇੱਕ ਤਾਂ ਸਰਪੰਚ ਤੋਂ ਵੱਧ ਕੰਮ ਮੈਨੂੰ ਕਰਨੇ ਪੈਂਦੇ ਆ ਹਾਂ ਬਾਈ ਕੀ ਸਲਾਹ ਤੇਰੀ ਸਾਲ ਹੋ ਗਿਆ ਲਾਰਾ ਲਾਉਂਦਿਆਂ ਨੂੰ ਪੈਸੇ ਦੇਣੇ ਕਿ ਥਾਣੇ ਦਾ ਮੂੰਹ ਵਿਖਾਵਾਂ ਹਾਂ ਬਾਈ ਦੇਣੇ ਆ ਪੈਸੇ ਤੁਹਾਡੇ ਕੱਲਾ ਕੱਲਾ ਪੈਸਾ ਮੋੜੂ ਮੈਂ ਤੁਹਾਡਾ ਗਲੀ ਵਾਲਾ ਪੈਸਾ ਵੀ ਨਹੀਂ ਰੱਖਦਾ ਜਿੱਥੇ ਤੱਕ ਰਹੀ ਥਾਣੇ ਲੈ ਜਾਣ ਦੀ ਗੱਲ ਇੱਕ ਮਿੰਟ ਇੱਧਰ ਨੂੰ ਹੋਈ ਉਹ ਦੇਖ ਉਹ ਥਾਣੇਦਾਰ ਦਿੰਦਾ ਯਾਰ ਹੈ ਮੇਰਾ ਜਿੱਦੇ ਵੀ ਪਿੰਡ ਆਉਂਦਾ ਨਾ ਚਾਹ ਪੀਤੇ ਤੋਂ ਬਿਨਾਂ ਨਹੀਂ ਜਾਂਦਾ ਹਾਂ ਬਾਈ ਤੂੰ ਲਖਾਉਣੀ ਰਬਟ ਕੋਈ ਨਾ ਨਾ ਬਾਈ ਕੋਈ ਗੱਲ ਨਹੀਂ ਆਜਾ ਤੂੰ ਵੀ ਆਜਾ ਬਾਈ ਨਾ ਨਾ ਬਾਈ ਮੈਨੂੰ ਤੇਰੇ ਤੇ ਫੁੱਲ ਯਕੀਨ ਹੈ ਉਹੀ ਮਾਰੀ ਜਾਂਦੇ ਹੋ ਯਾਰ ਜਕੜੇ ਪਿੰਡ ਛੱਡ ਕੇ ਤਾਂ ਨਹੀਂ ਭੱਜਣ ਲੱਗਿਆ ਮੈਂ ਘਰ ਤਾਂ ਇੱਥੇ ਹੀ ਹੈ ਘਰ ਤਾਂ ਨਹੀਂ ਭੇਜੂ ਆ ਜਾਂਦੇ ਆ ਮੂੰਹ ਚੱਕ ਕੇ ਤੜਕੇ ਤੜਕੇ ਵੱਡਾ ਮੋਟਰਸਾਈਕਲ ਥੱਲੇ ਹੈ ਦੁੱਗ ਦੁੱਗ ਕਰਦਾ ਆਉਂਦਾ ਹੈ ਤੇ ਲੋਕੀ ਉਹਨੂੰ ਘੇਰ ਘੇਰ ਕੇ ਪੁੱਛਦੇ ਆ ਮੋਟਰਸਾਈਕਲ ਮੋੜੇਗਾ ਕਿ ਪੈਸੇ ਦੇਗਾ ਓਏ ਵੀਰੇ ਬਸ ਮੈਨੂੰ ਦਾ ਚ ਮਿਲਣ ਵਾਲਾ ਮੋਟਰਸਾਈਕਲ ਮੈਂ ਸੋਚਿਆ ਸੀ ਵੀ ਤੈਨੂੰ ਨਵਾਂ ਨਕੋਰੀ ਮੋੜ ਦੂੰ ਮੋਟਰਸਾਈਕਲ ਤੂੰ 10 ਦਿਨ ਦਾ ਕਿਹਾ ਸੀ ਤੇ 10 ਮਹੀਨੇ ਹੋ ਗਏ ਮੇਰੇ ਪੈਸੇ ਹੱਲੇ ਤੱਕ ਨਹੀਂ ਮੋੜੇ ਓਏ ਇਹਨੇ ਤਾਂ ਮੇਰੇ ਵੀ ਨਹੀਂ ਮੋੜੇ ਵੀਰੇ ਮੋੜੂੰਗਾ ਦੁੱਧ ਵਰਗੇ ਮੋੜੂੰਗਾ ਸਾਰੇ ਭਰਾਵਾਂ ਦੇ ਹੱਥ ਜੋੜ ਕੇ ਮੋੜੂੰਗਾ ਬਸ ਥੋੜੇ ਦਿਨਾਂ ਤੱਕ ਮੇਰਾ ਵਿਆਹ ਹੈ ਵਿਆਹ 'ਚ ਬਥੇਰਾ ਕੁਝ ਮਿਲਣਾ ਬਸ ਵਿਆਹ ਹੁਣ ਸਾਰੀ ਵੇਚ ਦੇਣਾ ਬਹੂ ਨੂੰ ਬਹੂ ਵੇਚਣ ਨੂੰ ਮੈਂ ਸਕੂਟਰੀ ਵਿਆਹ ਕੇ ਲੈਣੀ ਹੈ ਜਿਹੜਾ ਸਮਾਨ ਮਿਲੂ ਦਾ 'ਚ ਉਹੀ ਵੇਚੂ ਉਹ ਤੇਰੇ ਨੰਗ ਨਾਲ ਕਿਹੜਾ ਡੋਲਾ ਤੋਰੂ ਓਏ ਬਾਈ ਕਈ ਹੁੰਦੇ ਆ ਤੁਹਾਡੇ ਵਰਗੇ ਭਲੇ ਮਾਨਸ ਮੰਨ ਲਈਏ ਤੇਰਾ ਵਿਆਹ ਹੋ ਵੀ ਜਾਂਦਾ ਜੇ ਦਾਜ ਪੈਸੇ ਨਾ ਆਏ ਫੇਰ ਬਾਈ ਤੁਹਾਡੇ ਵਰਗੇ ਬੰਦੇ ਤਾਂ ਵਿਚੋਲੇ ਨੂੰ
छाप छल्लियां दा लालच दिंदे आ, मैं तां कड़े दा नाप दे के भेजे विचोलण नूं। तूं विचोलण नूं कड़ा पावे जां ना पावे, जे तूं व्याह तों मगर मेरे पैसे ना ना मोड़े, काका तेरे छापा मैं पाऊं। जो तक तेरा ब्याह नहीं ना हो जांदा ਉਹ ਤੱਕ ਅਸੀਂ ਤੇਰੇ ਨਾਲ ਰਹਾਂਗੇ, ਤੇਰਾ ਕੀ ਪਤਾ ਮੁੜ ਕੇ ਲੰਘਦਾ ਭੱਜ ਮੈਂ। ਵੀਰੇ ਤੁਸੀਂ ਬਸ ਰਬੜਾਂ ਲਿਆ ਕੇ ਰੱਖੋ, ਨੋਟਾਂ ਦੀਆਂ ਗੱਥੀਆਂ ਤੁਹਾਡੀਆਂ ਜੇਬਾਂ 'ਚ ਆਉਣ ਵਾਲੀਆਂ ਨੇ। ਹਾਂ ਦੱਸ ਬਾਈ, ਹੁਣ ਕਿਵੇਂ ਕਰਨਾ? ਰਿਸ਼ਤਾ ਤਾਂ ਠੀਕ ਲੱਗਦਾ। ਆਹੋ, ਨਾਲੇ ਘਰ ਦੀ ਕੁੜੀ ਆ, ਚੰਗਾ ਹੀ ਲੈ ਕੇ ਆਈ ਹੋਣੀ ਆ, ਸਾਰਾ ਕੁਛ ਪਤਾ ਹੀ ਹੋਊ। ਮੈਨੂੰ ਤਾਂ ਜੀ ਠੀਕ ਲੱਗਦਾ, ਅੱਗੇ ਦੇਖ ਲਓ ਤੁਸੀਂ। ਹਾਂ ਕਰ ਦਿੰਦੇ ਹਾਂ ਫਿਰ। ਆਹੋ ਕਰ ਦਿਓ। ਲੈ ਭੈਣੇ, ਜੇ ਹੁਣ ਤੁਸੀਂ ਉਹਦੀ ਮੁੰਡੇ ਦੀ ਇੰਨੀ ਤਾਰੀਫ ਕਰਦੇ ਹੋ, ਫਿਰ ਅਸੀਂ ਕਿਵੇਂ ਨਾ ਕਰ ਸਕਦੇ ਆ? ਸਾਡੇ ਵੱਲੋਂ ਹਾਂ ਹੈ, ਕਿਉਂ ਵੀ ਮੁੰਡਿਆ? ਹਾਂਜੀ ਹਾਂ ਬਿਲਕੁਲ। ਲੈ ਫਿਰ ਭਾਬੀ, ਕਰਾ ਮੂੰਹ ਮਿੱਠਾ। ਲੈ ਭੈਣੇ ਜ਼ਰੂਰ, ਲੈ ਕੁੜੀਏ, ਲੈ ਬਾਈ ਕਰ ਮੂੰਹ ਮਿੱਠਾ। ਮੁਬਾਰਕਾਂ ਤੁਹਾਨੂੰ। ਤੂੰ ਜਾ ਕੇ ਆਪਦੀਆਂ ਪੱਗਾਂ ਵੇਖ, ਮੈਂ ਚੁੰਨੀਆਂ ਲੈ ਕੇ ਆਈ। ਹੋ ਗਈ ਵੀਰੇ ਚੁੰਨੀ? ਹਾਂਜੀ। ਤੇ ਦੂਸਰੀ? ਉਹ ਵੀ ਤਿਆਰ ਹੈ ਜੀ। ਲਓ ਜੀ ਭੈਣ ਜੀ, ਆਹ ਦੇਖੋ, ਆਹ ਦੇਖੋ ਜੀ, ਆਹ ਨਵਾਂ ਡਿਜ਼ਾਈਨ ਆਇਆ ਜੀ। ਆਹ ਵਾਲਾ ਵੀ ਦੇਖੋ ਭੈਣ ਜੀ। ਬਾਈ ਯਾਰ ਪੱਗਾਂ ਦਿਖਾਈ। ਹਾਂਜੀ ਭਾਜੀ, ਬੈਠੋ ਦਿਖਾਉਂਦਾ ਇੱਕ ਮੈਂ। ਪਹਿਲਾਂ ਮੈਨੂੰ ਹੋਰ ਸੂਟ ਦਿਖਾਓ। ਬਾਈ ਯਾਰ ਸੂਟ ਸਾਡੇ ਬਾਅਦ ਚ ਦਿਖਾਈ, ਪਹਿਲਾਂ ਮੈਨੂੰ ਪੱਗਾਂ ਦਿਖਾ। ਹਾਂਜੀ ਹਾਂਜੀ ਭਾਜੀ, ਤੁਸੀਂ ਆਰਾਮ ਨਾਲ ਬੈਠੋ, ਤੁਹਾਨੂੰ ਦੋਨਾਂ ਨੂੰ ਦਿਖਾ ਦਿੰਦਾ। ਯਾਰ ਮੈਨੂੰ ਕਾਹਲੀ ਆ, ਮੈਂ ਜਾਣਾ ਹੈ। ਪਹਿਲਾਂ ਮੈਂ ਆਈ ਸੀ, ਮੈਨੂੰ ਹੋਰ ਸੂਟ ਦਿਖਾਓ। ਭੈਣ ਜੀ, ਮੇਰੇ ਤੋਂ ਜਿੰਨੇ ਵਧੀਆ ਤੋਂ ਵਧੀਆ ਸੂਟ ਸੀ ਨਾ, ਮੈਂ ਤੁਹਾਨੂੰ ਸਾਰੇ ਹੀ ਦਿਖਾ ਦਿੱਤੇ ਆ। ਜੇ ਇਸ ਤੋਂ ਵੀ ਵਧੀਆ ਲੈਣੇ, ਫਿਰ ਤੁਹਾਨੂੰ ਉੱਥੋਂ ਲੈਣੇ ਪੈਣੇ ਜਿੱਥੋਂ ਮੇਰੀ ਜਨਾਨੀ ਲੈਂਦੀ ਹੈ। ਮੈਨੂੰ ਸਭ ਤੋਂ ਵਧੀਆ ਤੇ ਸਭ ਤੋਂ ਮਹਿੰਗੇ ਸੂਟ ਦਿਖਾਓ। ਮੇਰਾ ਪਾਇਆ ਸੂਟ ਮੇਰੇ ਸਰਦਾਰ ਸ਼ੇਰਜੰਗ ਸਿੰਘ ਨੇ ਦੇਖਣਾ ਹੈ, ਕਿਸੇ ਐਰੇ ਗਹਿਰੇ ਕੈਨੇਡਾ ਦੇ ਟਰੱਕ ਡਰਾਈਵਰ ਨੇ ਨਹੀਂ ਦੇਖਣਾ। ਜੇ ਗੱਲ ਤਾਂ ਫਿਰ ਮੈਨੂੰ ਵੀ ਸਭ ਤੋਂ ਮਹਿੰਗੀ ਪੱਗ ਵਿਖਾਈ, ਮੇਰੀ ਬੰਨੀ ਪੱਗ ਵੀ ਮੇਰੀ ਹੋਰ ਪ੍ਰੇਣੀ ਦੇਖਣੀ ਆ। ਹਾਂ ਹਾਂ, ਦਿਖਾਓ ਇਹਨਾਂ ਨੂੰ ਮਜੰਟੇ, ਵਧੀਆ ਲੱਗਣਗੇ ਇਹਨਾਂ ਦੀ ਮੇਮ ਤੇ। ਓ ਹੈਲੋ, ਕਿਹੜੀ ਮੈਮ? ਉਹੀ ਤੇਰੀ ਘਰ ਵਾਲੀ, ਜਿਹਨੂੰ ਤੂੰ ਗੁਰਦੁਆਰੇ ਮੱਥੇ ਟਿਕਾ ਰਿਹਾ ਸੀ। ਮੰਨ ਲਈ ਨੇ ਆਪਣੇ ਭਰਾ ਦੀ ਗੱਲ, ਲਿਆ ਨਾ ਉਹਦੇ ਲਈ ਗੋਰੀ ਭਾਬੀ। ਆਓ ਗੋਰੀ ਦੇਖੀ ਤੈਨੂੰ, ਨਾਲ ਦਾ ਖਸਮ ਨਹੀਂ ਦਿਖਿਆ? ਦਿਸਿਆ ਮੈਨੂੰ ਖਸਮ, ਆ ਬੈਠਾ ਮੇਰੇ ਸਾਹਮਣੇ। ਐਂ ਤਾਂ ਮੈਂ ਵੀ ਤੈਨੂੰ ਦੇਖਿਆ ਜਵਾਕ ਖੜਾਉਂਦੀ ਨੂੰ ਆਪਦਾ। ਕੀ ਤੇਰਾ ਦਿਮਾਗ ਠੀਕ ਹੈ? ਉਹ ਮੇਰਾ ਨਹੀਂ, ਮੇਰੇ ਭਰਾ ਦਾ ਪੁੱਤ ਹੈ। ਤੇ ਉਹ ਵੀ ਮੇਰੀ ਘਰ ਵਾਲੀ ਨੀਗੀ, ਸਮਝ ਆ ਗਈ? ਉਹ ਮੇਰੇ ਬੌਸ ਦੇ ਨਾਂ ਪੁੱਤ ਆ। ਮਤਲਬ ਤੇਰਾ ਤੇਰਾ ਵਿਆਹ ਨਹੀਂ ਹੋਇਆ? ਇਹ ਤਾਂ ਮਤਲਬ ਤੂੰ ਵੀ ਵਿਆਹ ਨਹੀਂ ਕਰਵਾਇਆ? ਕਿਵੇਂ ਕਰਵਾਉਂਦੀ ਤੂੰ? ਆਪੀ ਤਾਂ 5 ਸਾਲ ਪਹਿਲਾਂ ਕਿਹਾ ਸੀ ਕਿ ਉਡੀਕਣਾ ਹੈ, ਮੈਂ ਤੇਰੇ ਆਉਣ ਤੱਕ ਤੇਰੀ ਉਡੀਕ ਕੀਤੀ। ਵਧੀਆ ਸੂਟ ਵਿਖਾਈਂਗੇ। ਮੈਂ ਤੇਰੇ ਨਾਲ ਗੱਲ ਕਰਨੀ ਸੀ। ਮੈਂ ਚੱਲ ਤੂੰ ਬੋਲ, ਪਹਿਲਾਂ ਤੂੰ ਬੋਲ। ਮੇਰਾ ਨਾਂ ਤੇ ਤਰੀਕ ਨੂੰ ਵਿਆਹ ਖੰਨਾ ਸਾਹਿਬ ਨੇ ਕਿਹਾ ਸੀ ਕਿ ਗੱਡੀ ਔਰ ਨੱਡੀ ਕੇ ਪੀਛੇ ਕਭੀ ਮਤ ਫੈਂਕਣਾ। ਬਈ ਸਿਆਣਾ ਬੰਦਾ ਫਿਰ ਸਿਆਣੀ ਗੱਲ ਕਰਦਾ ਹੁੰਦਾ। ਕਿਹੜੇ ਖੰਨਾ ਸਾਹਿਬ ਨੇ ਕਿਹਾ ਹੈ? ਬਈ ਉਹੀ ਆਪਣੇ ਰਾਜੇਸ਼ ਖੰਨਾ ਸਾਹਿਬ।
ਬੂਥੀ ਵੇਖੀ ਤੂੰ ਆਪਣੀ ਗੱਬਰ ਸਿੰਘ ਲੱਗਦਾ ਗੱਲਾਂ ਮਾਰਦਾ ਰਜੇਸ਼ ਖੰਨੇ ਦੀਆਂ ਬਾਈ ਜਿਹੜੀ ਗੱਡੀ ਲੰਘੀ ਨਾ ਉਹ ਲੰਘ ਗਈ ਤੇ ਜਿਹੜੀ ਸਟੇਸ਼ਨ ਤੇ ਖੜੀ ਹੈ ਨਾ ਚੁੱਪ ਕਰਕੇ ਉਹ 'ਚ ਬਹਿ ਜਾ ਤੇ ਜੱਸੀ ਨੂੰ ਭੁੱਲ ਜਾ ਕਿਵੇਂ ਭੁੱਲ ਜਾ ਯਾਰ ਜੱਸੀ ਨੂੰ 5 ਸਾਲ ਉਡੀਕ ਕੀਤੀ ਉਹਨੇ ਮੇਰੀ ਯਾਰ ਕੁਝ ਵੀ ਹੋ ਜਾਵੇ ਵਿਆਹ ਤਾਂ ਮੈਂ ਜੱਸੀ ਨਾਲ ਕਰਾਊਂਗਾ ਫਿਰ ਆਪਾਂ ਕਰਦੇ ਕੋਈ ਹੀਲਾ ਕੀ ਆ ਕੀ ਆ ਤੂੰ ਕੌਣ ਅੱਧੀ ਰਾਤ ਕਾਲੀ ਆਣ ਕੇ ਲਾਈ ਫਿਰਦਾ ਵਾ ਮੈਂ ਬਿੰਦਾ ਸੈਕਟਰੀ ਬਾਈ ਜਨਰਲ ਸੈਕਟਰੀ ਤਾਂ ਸੁਣਿਆ ਸੀ ਆ ਬਿੰਦਾ ਸੈਕਟਰੀ ਕਿਹੜਾ ਆ ਗਿਆ ਆ ਬੈਠੋ ਸੈਕਟਰੀ ਸਾਹਿਬ ਆਓ ਹਾਂ ਵੀ ਸੈਕਟਰੀ ਕੀ ਚਾਹੀਦਾ ਤੈਨੂੰ ਜੋ ਤੈਨੂੰ ਨਹੀਂ ਚਾਹੀਦਾ ਮੈਨੂੰ ਉਹ ਚਾਹੀਦਾ ਮਤਲਬ ਪ੍ਰੀਤ ਪ੍ਰੀਤ ਹਾਂ ਜਿਹਦੇ ਨਾਲ ਤੇਰਾ ਸਾਕ ਹੋਇਆ ਹੁਣ ਮੈਂ ਪਿਆਰ ਕਰਦਾ ਤੇਰੀ ਭੈਣ ਨੂੰ ਬਾਈ ਕੱਢ ਰਿਵਾਲਵਰ ਭਰੀਏ ਚ ਪਿੱਤਰ ਭਾਬੀ ਤੇ ਆਸ਼ਕੀ ਕਿਹੜਾ ਪਿਸਤੌਲ ਆਪਣੇ ਕੋਲ ਸੱਚੋ ਤਾਂ ਕਰ ਰਿਹਾ ਕਈ ਕਿੱਥੇ ਤੇਰੀ ਨਾ ਬਾਈ ਵੱਡੇ ਹੋਣਾ ਬਾਈ ਬਣ ਕੇ ਹੋਏ ਤੂੰ ਮੇਰੀ ਗੱਲ ਤਾਂ ਸੁਣ ਲੈ ਕੱਲ ਤੂੰ ਮੇਰੀ ਸੁਣ ਲੈ ਕੰਨ ਖੋਲ ਕੇ ਤੈਨੂੰ ਮੈਂ ਦੱਸਾਂ ਬਾਈ ਮਿੰਤ ਵਾਲੀ ਗੱਲ ਹੀ ਯਾਰ ਬਾਈ ਮੁੱਕਰੀ ਨਾ ਬਾਈ ਮੈਂ ਨਹੀਂ ਦੱਬਦਾ ਪ੍ਰੀਤ ਮੇਰਾ ਪਿਆਰ ਹੈ ਮੈਂ ਤਾਂ ਤੁਹਾਨੂੰ ਮੁਕਰਾਉਣਾ ਆਇਆ ਸੀ ਤੁਸੀਂ ਤਾਂ ਪਹਿਲੀ ਮੁਕਰੇ ਫਿਰਦੇ ਹੋ ਲੈ ਵੀ ਇਹ ਗੱਲ ਆ ਫਿਰ ਪ੍ਰੀਤ ਨੇ ਮੇਰੇ ਰਿਸ਼ਤੇ ਨੂੰ ਹਾਂ ਕਿਉਂ ਕੀਤੀ ਹੋਵੇ ਪਿਆਰ ਤਾਂ ਉਹ ਵੀ ਮੈਨੂੰ ਕਰਦੀ ਹੈ ਪਰ ਸਾਡੇ 'ਚ ਗਲਤ ਫਹਿਮੀ ਹੋ ਗਈ ਸੀ ਯਾਰ ਇਸੇ ਗਲਤ ਫਹਿਮੀ ਦੇ ਚੱਕਰ 'ਚ ਮੇਰਾ ਘਰ ਪੱਟਿਆ ਗਿਆ ਜਿੰਨਾ ਪਿਆਰ ਤੂੰ ਪ੍ਰੀਤ ਨੂੰ ਕਰਦਾ ਨਾ ਓਨਾ ਹੀ ਪਿਆਰ ਮੈਂ ਜੱਸੀ ਨੂੰ ਕਰਦਾ ਪਰ ਸਾਡੀ ਕਿਸਮਤ ਨੇ ਗਲਤ ਤਾਰਾਂ ਜੁੜਦੀ ਯਾਰ ਚੱਲ ਤੂੰ ਦੱਸ ਤੇਰਾ ਕੀ ਹੋਇਆ ਸੀ ਬਾਈ ਬੈਠ ਕੇ ਗੱਲ ਸੁਣਾਵਾ ਸ਼ੁਰੂ ਤੋਂ ਦੱਸਾਂ ਗੱਲ ਉਦੋਂ ਦੀ ਹੈ ਜਦੋਂ ਮੈਂ ਉਹਦੇ ਪਿੱਛੇ ਗੇੜੇ ਮਾਰਦਾ ਹੁੰਦਾ ਸੀਗਾ ਮੋਟਰਸਾਈਕਲ ਤੇ ਨਹੀਂ ਸਾਈਕਲ ਤੇ ਨਿਗਾ ਟਿਕਾਣੇ ਰੱਖ ਵਿੱਚ ਵੱਜਦਾ ਫਿਰਦਾ ਨਿਗਾ ਤਾਂ ਟਿਕਾਣੇ ਤੇ ਹੈ ਜੀ ਬਸ ਕੋਈ ਬਾਹ ਹੀ ਨਹੀਂ ਫੜਾਉਂਦਾ ਤੂੰ ਮਦਦ ਕਰੇਂਗੀ ਮੇਰੀ ਦੱਸ ਕੀ ਕਰ ਸਕਦੀ ਹਾਂ ਮੈਂ ਤੇਰੇ ਲਈ ਮੇਰੇ ਕੰਮ ਕਰੇਂਗੀ ਦੱਸ ਮੇਰੀ ਚਿੱਠੀ ਪੜਾ ਲੇਂਗੀ ਪ੍ਰੀਤ ਨੂੰ ਲਿਆ ਫੜਾ ਅੱਜ ਤਾਂ ਮੈਂ ਲਿਖ ਕੇ ਨਹੀਂ ਲੈ ਕੇ ਆਇਆ ਜੀ ਕੱਲ੍ਹ ਮੈਂ ਚਿੱਠੀ ਲਿਖ ਕੇ ਲੈ ਕੇ ਆਊਂਗਾ ਤੂੰ ਫੜਾ ਦੇਂਗੀ ਚਿੱਠੀ ਤਾਂ ਮੈਂ ਫੜਾ ਦੂੰਗੀ ਪਰ ਤੇਰੀ ਨਾ ਗੱਲ ਨਹੀਂ ਬਣਨੀ ਨਾਲੇ ਇਹੋ ਜਿਹਾ ਕੀ ਆ ਉਹਦੇ ਵਿੱਚ ਜਿਹੜਾ ਉਹਦੇ ਪਿੱਛੇ ਮਰਿਆ ਫਿਰਦਾ ਉਹਦੀ ਸਾਦਗੀ ਉਹਦੀ ਮਾਸੂਮੀਅਤ ਤੂੰ ਛੱਡ ਬਸ ਮੇਰੀ ਚਿੱਠੀ ਫੜਾ ਦੀ ਉਹਨੂੰ ਚੱਲ ਤੇਰੇ ਲਈ ਇਹ ਵੀ ਸਹੀ ਮੈਨੂੰ ਕਹਿੰਦਾ ਨਾ ਤੂੰ ਮੈਨੂੰ ਬਾਹਲੀ ਸੋਹਣੀ ਲੱਗਦੀ ਹੈ ਤੇਰੀ ਸਾਦਗੀ ਤੇਰੀ ਮਾਸੂਮੀਅਤ ਬਾਹਲੀ ਪਸੰਦ ਹੈ ਮੈਨੂੰ ਨਾਲੇ ਕਹਿੰਦਾ ਮੈਨੂੰ ਨਾ ਕਦੇ ਪਿੰਡ ਦੇ ਬਾਹਰ ਮਿਲੀ ਚਿੱਠੀ ਲਿਖੀ ਫਿਰਦਾ ਮੇਰੇ ਲਈ ਮੈਂ ਵੀ ਕਹਿਤਾ ਠੀਕ ਹੈ ਉਹ ਵੀ ਕੀ ਯਾਦ ਰੱਖੂਗਾ ਤੂੰ ਚੱਲੇਂਗੀ ਮੇਰੇ ਨਾਲ ਮੈਂ ਕੀ ਕਰਨ ਜਾਣਾ ਤੈਨੂੰ ਬੁਲਾਇਆ ਤੂੰ ਜਾ ਮੈਨੂੰ ਵੈਸੇ ਵੀ ਬਹੁਤ ਕੰਮ ਨੇ ਕਰੇ ਹੂੰ
एक बारी पढ़ जरूर लवी। मैनू पक्का पता है चिट्ठी पढ़ के उन्हें ना नहीं करनी। इन्ना यकीन? चल मैं कोशिश करूंगी। कल सुन, जे मैं ही तेरा काम करता तू मेरे लिए की करेगा? जो तू कहेंगी, जिथे कहेंगी, जिनू कहेंगी, तेरी चिट्ठी मैं देके आऊंगा ते हां भी पक्की कराऊंगा। किन्ना भोला है तू। मतलब कि ओदी सहेली तेरी बेड़ियां च बट्टे पा गई? भाई तू कदे मिलके दसण दी कोशिश नहीं कीती? कीती सी एक बार। अखा मेरे नाल लड़ौना है ते जफियां ओनू पौना है? मेरी गल चुप। मैं सब आप देखिया। जे अज तो बाद मेरे घर दे मूर्दी गेड़ा मारिया ते चाचियां नु कह के तेरी लत च गोली मरवाऊं, फिर देखदियां किद्दा मारदा अपनी साइकिल ते पैडल वड्डा आशिक। प्रीत ओ मेरी गल तां सुन लै। ओए हुण सारी गल तां दस देंदा कि पट च गोली तो डर गया। एक बारी फेर गया सी हौसला ऐ करके। उस दिन तुसी बैठे जी नबी पगे बन के। भाई ओ जेड़ी तेरी बेड़ियां च बट्टे पा गई सी ओ बेली है। क्यों तू रखड़ी बनवाउणी है? भाई तेरा एक कुड़ी नाल प्यार, दूजी नाल विआह, एदा एक कुड़ी नाल प्यार, ओदी सहेली एदे मगर, थोड़े ते ताशकी ताशकी चढ़ी हुई है। मैनू साला कोई बेरा बट्टे नहीं पुछदा। यार भाई तू तां अंदर बारे तुरे फिरदा है, तू ही हल कढ कोई। चाची गल थोड़ी टेढ़ी है जी, थोनू मैं समझाउणा जी। आ चाची मैं जी, आ बिंदा भाई है जी, आ प्रीत है जी, आ जस्सी है जी, ते आ जिहदे नाल जस्सी दा रिश्ता होया जी। ते भाई घैंट जा मैं आ एक मिनट चाची भुल गया मैं। चाची आ मैं जी। नहीं आता मैं सी गया पिछली बारी। चाची आ मैं आ जी। हाँ भाई आ हाँ प्रीत है जी, हाँ जस्सी है जी, हाँ जिहदे नाल जस्सी दा रिश्ता होया जी। चाची गल आया भी हुण जस्सी दा प्रीत दा रिश्ता जी मेरे नाल हो गया जी, इहनू प्यार करदी है ते मैं जस्सी नू प्यार करदा जी, ते जस्सी दा रिश्ता इहदे नाल हो गया जी। चाची समझ आ गई? मैं बथाड़ ते मारू दादे मंगाने दे अक्की बारह बिक्री जी बाई है। लुच पाओ करदे ने नाले कहे जे लुच्चे लफंगे लिया के बाड़ते मेरे घरे, मैं ता एह जे नु दर्च ना खड़न दवा। तुसी मैनू पछाणे नहीं जी। मैं आ है जी। मेरा मतलब है जी मैं ओह है जी जीदे वाली नाल पम्मे दा हो रहे। यार तू बेल जा ना बंदे मंगो अपना थोंड काना दस। मैं जी बलविंदर सिंह बिंदा, मेरा पिंड है जी टैपी, ते मैं ना जी कॉर्पोरेट सोसाइटी दे विच ना जी सैकटरी लगे हुआ। ਕਿੱਥੇ ਲੱਗਿਆ ਹੋਇਆ ਆਪਣਾ? ਤੂੰ ਇਹਨਾਂ ਇੰਟਰਵਿਊ ਲਈ ਜਾਣੀ ਹੈ, ਸਾਡੀ ਜ਼ਿੰਦਗੀ 'ਚ ਘੋਲ ਗੜੜੀਆਂ ਪਈਆਂ ਉਹ ਖੋਲ ਦੇ। ਬੇ ਮਾਮਲਾ ਕੀ ਹੈ? ਮੈਂ ਸਮਝਾਉਣਾ ਜੇ ਤੂੰ ਨਹੀਂ ਗੱਲ ਬਣੀ ਸ਼ੁਰੂ ਤੋਂ ਮੈਂ ਸਮਝਾਉਣਾ। ਰਹਿਣ ਦੇ ਤੂੰ ਤੂੰ ਦੱਸ ਕੀ ਚਾਹੁੰਦਾ? ਚਾਚੀ ਮੈਂ ਜੱਸੀ ਨੂੰ ਪਿਆਰ ਕਰਦਾ ਜੀ, ਮੈਂ ਵਿਆਹ ਕਰਾਉਣਾ ਜੀ ਉਹਦੇ ਨਾਲ। ਦਿਮਾਗ ਤਾਂ ਠੀਕ ਹੈ ਤੇਰਾ? ਜੱਸੀ ਦਾ ਸਾਕ ਹੋ ਗਿਆ, ਆ ਆਉਣ ਵਾਲੀ 29 ਤਰੀਕ ਨੂੰ ਵਿਆਹ ਹੈ। ਲੈ ਤਾਂ ਹੀ ਐਡੀ ਗੱਡੀ ਗੱਲ ਹੈ, ਥੋੜੀ ਕੁੜੀ ਹੈ ਤੁਸੀਂ ਸਾਕ ਜੋੜਿਆ ਸੀ, ਸਾਕ ਤੜਾ ਕੇ ਪੰਮੇ ਨਾਲ ਕਰ ਦੋ, ਥੋੜੇ ਤੇ ਕਿਹੜਾ ਪਰਤੇ ਹੋ ਜਾਣਾ? ਮੈਂ ਪਹਿਲਾਂ ਨਹੀਂ ਸੀ 10 ਮਾਰ ਹੁੰਦਾ, ਹੁਣ ਲੱਗੇ ਨੇ ਤੜਾਗੀਆਂ ਤੜਾਉਣ। ਨਾਲੇ ਜੇ ਮੇਰੀ ਭਤੀਜੀ ਦਾ ਰਿਸ਼ਤਾ ਤੇਰੇ ਨਾਲ ਹੋ ਜਾਂਦਾ ਵਧੀਆ ਖਾਨਦਾਨ ਹੈ, ਨਾਲੇ ਮੇਰੀਆਂ ਅੱਖਾਂ ਦੇ ਸਾਹਮਣੇ ਰਹਿੰਦੀ, ਹੋਰ ਕੀ ਚਾਹੀਦਾ ਸੀ ਸਾਨੂੰ? ਚਾਚੀ ਹੁਣ ਵੀਡੀਓ ਲਈ ਬਿਰਾਂ ਦਾ ਕੁਝ ਨਹੀਂ ਵਿਗੜਿਆ ਜੀ, ਇੰਨਾ ਸੋਹਣਾ ਮੁੰਡਾ ਕਿੱਥੇ ਲੱਭਣਾ ਤੁਹਾਨੂੰ? ਤੁਸੀਂ ਕਰ ਦਿਓ ਕੁਝ। ਪੁਰਾਣਾ ਪਰਖਿਆ ਤਰੀਕਾ ਰਿਸ਼ਤੇ ਤੜਾਉਣ ਦਾ, ਪਾਨੀ ਦੋਨੇ ਪਾਸੇ ਪਾਨੀਆਂ ਮਾਰੋ। ਬਾਈ ਚੱਲ ਜਾਂਦੀ ਹੁੰਦੀ ਹੈ, ਧੂੜ ਤਾਂ ਨਿਕਲ ਨਹੀਂ ਰਹੀ। ਇਹਨੇ ਬਾਈ ਤੇਰਾ ਧੂਆਂ ਕੱਢ ਦੇਣਾ। ਓਹੋ ਮੈਨੂੰ ਕੀ ਡਰਾਂਦਾ ਬੰਦੂਕਾਂ ਤੋਂ? ਮੈਂ ਬਾਹਰ ਚਲਾਈਆਂ ਇਹੋ ਜਿਹੀਆਂ ਬੰਦੂਕਾਂ, ਮੈਂ ਤਾਂ ਅੱਖਾਂ ਮੀਟ ਕੇ ਬੰਦੇ ਨੂੰ ਮਾਰ ਦਿੰਦਾ ਹੈ। ਦਾਜ ਵਾਸਤੇ ਰੱਖੀ ਹੈ, ਲੈ ਤੀ ਹੈ, ਰੱਖ ਦੇ ਅੰਦਰ।
ਅਦੇਸ਼ਾ ਲਾ ਲੈ ਇਹ ਤੋਂ ਮੈਨੂੰ ਗੱਲ ਨਹੀਂ ਬਣਨੀ ਨਾਲੇ ਧੀਏ ਇੱਕ ਗੱਲ ਸੁਣ ਲੈ ਜੇ ਤੇਰੀ ਸੱਸ ਮਾੜਾ ਜਿਹਾ ਵੀ ਚੂਚਾ ਕਰੇ ਨਾ ਦੁੱਬ ਦੀ ਘੋੜਾ ਬਸ ਊ ਮੁੰਡਿਓ ਮੈਂ ਤੁਹਾਨੂੰ ਪਛਾਣਿਆ ਨਹੀਂ ਇੱਥੇ ਨਾਨਕੇ ਹੈ ਤੁਹਾਡੇ ਨਹੀਂ ਨਾਨਕੇ ਨਹੀਂ ਹੈਗੇ ਸਾਡੇ ਇੱਥੇ ਜੀ ਜਿੱਥੇ ਤੁਹਾਡੀ ਕੁੜੀ ਮੰਗੀ ਹੈ ਅਸੀਂ ਤਾਂ ਉਹ ਪਿੰਡੋਂ ਆਇਆ ਜੀ ਉਹ ਲੈ ਬੈਠੋ ਬੈਠੋ ਕਿਉਂ ਆ ਜਾ ਬੈਠੋ ਬੈਠੋ ਉਹ ਮੁੰਡਾ ਚਾਹ ਪਾਣੀ ਲਿਆ ਓਏ ਕਾਕਾ ਜੀ ਇਹ ਖੋਪੇ ਜੇ ਲਾਏ ਹੋਏ ਕੀ ਗੱਲ ਅੱਖਾਂ ਦੁਖਣ ਆਈਆਂ ਨਹੀਂ ਜੀ ਨਹੀਂ ਇਹ ਤਾਂ ਦਹਿਸ਼ਤ ਹੈ ਇਹਦੀ ਦਹਿਸ਼ਤ ਦਹਿਸ਼ਤ ਵਾਲਾ ਮੁੰਡਾ ਬਈ ਦਹਿਸ਼ਤ ਅਸੀਂ ਤਾਂ ਤੁਹਾਨੂੰ ਇਹ ਦੱਸਣਾ ਆਇਆ ਜੀ ਜਿੱਥੇ ਤੁਹਾਡੀ ਕੁੜੀ ਮੰਗੀ ਹੈ ਉਹ ਗਲਤ ਥਾਂ ਹੈ ਹਾਂ ਗਲਤ ਥਾਂ ਹੈ ਉਹ ਕਿਵੇਂ ਜਿਹੜਾ ਮੁੰਡਾ ਨਾ ਜੀ ਉਹ ਹਾਂ ਪਿਆਕੜ ਹੈ ਦਿਨੇ ਦਾਰੂ ਪੀਣ ਲੱਗ ਜਾਂਦਾ ਪਾਣੀ ਵੀ ਨਹੀਂ ਪਾਉਂਦਾ ਹਾਂ ਆ ਬਹੁਤ ਵਧੀਆ ਉਹ ਸਾਡੇ ਤੋਂ ਵੱਡਾ ਪਿਆਕੜ ਕਿਹੜਾ ਹੋਣਾ ਹੈ ਜੇ ਸਾਡੇ ਤੋਂ ਇੱਕ ਪੈਗ ਵੀ ਉਹ ਵੱਧ ਲਾ ਜੇ ਫਿਰ ਮਨ ਜੀ ਮੈਂ ਉਹਨੂੰ ਬਈ ਸ਼ਰਾਬੀ ਹੈ ਉਹਨੇ ਕੀ ਪੀਣੀ ਸ਼ਰਾਬ ਸਾਡੇ ਬਰਾਬਰ ਉਹ ਕੀ ਗੱਲਾਂ ਕਰਤੀ ਹੈ ਤੁਸੀਂ ਯਾਰ ਆ ਗੱਲ ਤੁਸੀਂ ਕਹੋਗੇ ਕਿਵੇਂ ਕਰੀ ਜਾਂਦੇ ਚੰਗੇ ਤਾਂ ਲੱਗਦੇ ਨੀ ਜੀ ਉਹ ਕੱਲੀ ਦਾਰੂ ਨੀ ਪੀਂਦਾ ਉਹ ਤਾਂ ਦਾਰੂ ਪੀ ਕੇ ਖਿਲਾਰਾ ਪਾਉਂਦਾ ਲਲਕਰੇ ਮਾਰਦਾ ਓਏ ਆ ਤਾਂ ਹੋਰ ਵੀ ਵਧੀਆ ਗੱਲ ਹੈ ਬਈ ਜੇ ਦਾਰੂ ਪੀ ਕੇ ਲਲਕਾਰੇ ਨਹੀਂ ਮਾਰੂਗਾ ਲੋਕਾਂ ਨੂੰ ਪਤਾ ਕਿਵੇਂ ਲੱਗੂਗਾ ਬਈ ਨਛੱਤਰ ਸਿਓ ਕੋ ਜਵਾਈ ਆ ਇੱਕ ਗੱਲ ਹੋਰ ਦੱਸਦਾ ਜੀ ਤੁਹਾਨੂੰ ਦੱਸੋ ਪੁੱਤ ਦੱਸੋ ਤੁਸੀਂ ਕਹੋਗੇ ਚੁਗਲੀ ਕਰਦੇ ਆ ਜੀ ਓ ਨਾ ਨਾ ਚੁਗਲੀ ਤਾਂ ਮਾੜੀ ਗੱਲਾਂ ਦੀ ਹੁੰਦੀ ਹੈ ਇਹ ਤਾਂ ਤੁਸੀਂ ਕੁਆਲਿਟੀਆਂ ਦੱਸ ਰਹੇ ਹੋ ਮੁੰਡੇ ਦੀਆਂ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਸੀਗੀਆਂ ਦੱਸੋ ਦੱਸੋ ਦੱਸਦੇ ਚੰਗੇ ਤਾਂ ਲੱਗਦੇ ਜੀ ਜੂਆ ਖੇਡਦਾ ਜੀ ਜੂਆ ਜੂਆ ਹਾਂਜੀ ਲੈ ਕੀ ਗੱਲ ਕਰਤੀ ਜੇ ਮੈਥੋਂ ਜਿੱਤ ਜਾਏ ਨਾ ਫੇਰ ਮੰਨਾ ਉਹਨੂੰ ਮੈਂ ਜਵਾਰੀ ਹਾਂਜੀ ਸਾਡੇ ਤੋਂ ਵੱਡਾ ਜਵਾਰੀ ਕਿਹੜਾ ਹੋਣਾ ਨਾਲੇ ਆਹ ਗੱਲ ਕਰਦੇ ਹੋ ਤਾਂ ਮੈਨੂੰ ਜਮਾਂ ਹੀ ਸ਼ਰਮ ਆਉਂਦੀ ਹੈ ਜੀ ਮੈਨੂੰ ਵੀ ਸ਼ਰਮ ਆਉਂਦੀ ਹੈ ਜੀ ਮੈਂ ਵੀ ਨਹੀਂ ਦੱਸਦਾ ਇਹੀ ਦੱਸੂਗਾ ਗੱਲ ਹੀ ਸ਼ਰਮ ਵਾਲੀ ਹੈ ਉਹ ਨਾ ਸ਼ਰਮਾਇਆ ਨਾ ਕਰੋ ਦੱਸਦਾ ਜੀ ਫਿਰ ਮੈਂ ਕੋਈ ਬਗਾਨਾ ਕਰੋ ਗੱਲ ਹਾਂ ਦੱਸੋ ਉਹ ਜਿਹੜਾ ਮੁੰਡਾ ਨਾ ਜੀ ਬਹੁਤ ਸਾਰੀ ਕੁੜੀਆਂ ਨੂੰ ਪਿਆਰ ਕਰਦਾ ਆਹੋ ਸਹੀ ਨਹੀਂ ਉਹ ਸੱਚੀ ਹਾਂ ਕੀ ਹੋਇਆ ਉਹ ਮੂਰਖੋ ਜਿਹੜਾ ਬਾਹਰ ਕੁੜੀਆਂ ਨੂੰ ਇੰਨਾ ਪਿਆਰ ਕਰਦਾ ਹੈ ਸਾਡੀ ਕੁੜੀ ਨੂੰ ਕਿੱਦਾਂ ਕਰੂ ਸੋਚੋ ਤਾਂ ਸਹੀ ਬਾਈ ਬਹੁਤ ਵਧੀਆ ਹੋ ਗਿਆ ਆਪਣਾ ਇਹੋ ਜਿਹੇ ਮੁੰਡੇ ਦੇ ਨਾਲ ਰਿਸ਼ਤਾ ਹੋ ਗਿਆ ਕੁੜੀ ਦਾ ਸੈਕਟਰੀ ਪਈ ਨਹੀਂ ਦਹਿਸ਼ਤ ਲਾ ਦੇ ਐਨਕਾਂ ਮਾਂਡੇ ਇਹ ਸ਼ੇਰਜੰਗ ਸਿੰਘ ਸਰਦਾਰ ਨਹੀਂ ਹੈਗਾ ਗੰਢੂ ਵਾਲਾ ਲੈ ਸਿਆਣਿਆ ਨੀ ਇੱਕੋ ਤਾਂ ਮਸ਼ਹੂਰ ਬੰਦਾ ਪੂਰੇ ਇਲਾਕੇ ਚ ਜਿਹੜਾ ਧਰਮਿੰਦਰ ਨੂੰ ਟੱਕਰ ਦਿੰਦਾ ਅੱਛਾ ਇਹ ਉਹ ਸ਼ੇਰਜੰਗ ਹੈ ਉਹ ਜਿਹਦਾ ਲਹਾਰ ਮਾਜਰੇ ਵਾਲੀ ਜੱਸੀ ਨਾਲ ਸਾਖ ਹੋਇਆ ਉਹ ਜਿਹੜੀ ਵਾਲੀ ਮਸ਼ਹੂਰ ਜੀ ਹੈ ਮਸ਼ਹੂਰ ਨੂੰ ਸਾਲੇ ਉਹ ਪੀਸੀਆਰ ਕਰਾਏ ਦੇ ਦਿੰਦੀ ਹੈ ਸੈਕਟਰੀ ਤੈਨੂੰ ਕਿੰਨੀ ਵਾਰ ਕਿਹਾ ਇਹੋ ਜਿਹੀ ਗੱਲਾਂ ਸ਼ਰੇਆਮ ਨਹੀਂ ਕਰੀਦੀਆਂ ਹੁੰਦੀਆਂ ਪਰਦਾ ਰੱਖੀ ਦਾ ਪਰਦਾ ਅੰਡੇ ਮੰਗਾ ਲਾ ਬਈ ਅੰਡੇ ਲਿਆਈ ਓਏ ਆ ਗਿਆ ਧਰਮਿੰਦਰ ਹਾਂ ਬਈ ਕੀ ਗੱਲਾਂ ਇਹ ਕਰਦੇ ਸੀ ਬਈ ਅਸਤਾਹੀ ਗੱਲ ਕਰਦੇ ਸੀ ਬਾਈ ਜੀ ਤੁਹਾਡਾ ਧਰਮਿੰਦਰ ਨਾਲ ਬੜਾ ਜ਼ਿਆਦਾ ਰੋਬ ਹੈ ਜੀ ਉਹ ਤਾਂ ਮੈਨੂੰ ਵੀ ਪਤਾ ਹੈ ਉਹ ਦੱਸੋ ਜਿਹੜੀ ਮੇਰੇ ਸਾਕ ਬਾਰੇ ਗੱਲ ਜੀ ਕਰਦੇ ਸੀ ਤੁਸੀਂ ਨਾ ਜੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ ਬਾਣੀ ਤੂੰ ਗੱਲ ਕੀਤੀ ਹੈ ਕੋਈ ਨਾ ਨਾ ਮੈਂ ਕਿੱਥੇ ਕਿਹਾ ਬਾਈ ਮੈਂ ਤਾਂ ਅੰਡੇ ਮੰਗਾ ਰਿਹਾ ਸੀ ਤਾਜ਼ੇ ਅੱਜ ਤੂੰ ਨਿਕਲਦੇ ਹਜੇ ਦੇਖੋ ਮੇਰਾ ਰੋਹ ਵੀ ਜ਼ਿਆਦਾ ਪੈਂਦਾ ਕਹਿੰਦਾ ਕਹੁੰਦਾ ਮੈਂ ਕਿਸੇ ਨੂੰ ਕੁਛ ਨਹੀਂ ਡਰੋ ਨਾ ਦੱਸੋ ਬਾਈ ਜੀ ਮੈਂ ਨਾ ਤੁਹਾਡੇ ਸਹੁਰਿਆਂ ਦੇ ਟੱਬਰ ਨੂੰ ਚੰਗੀ ਤਰ੍ਹਾਂ ਜਾਣਦਾ ਇਹਨਾਂ ਦਾ ਤਾਂ ਫਰਕ ਹੈ ਬਹੁਤ ਹੈ ਹਾਂ ਹਾਂ ਮੈਨੂੰ ਵੀ ਪਤਾ ਉਹ ਤਾਂ 20-25 ਕਿਲੋਮੀਟਰ ਦਾ ਹੈਗਾ ਫਰਕ ਨਹੀਂ ਨਹੀਂ ਬਾਈ ਜੀ ਉਹ ਫਰਕ ਨਹੀਂ ਤੁਸੀਂ ਐਡੇ ਵੱਡੇ ਸਰਦਾਰ ਤੇ ਉਹ ਐਨੇ ਮਾੜੇ ਜੇ ਨਿੱਕੇ ਜੇ ਜ਼ਿਮੀਦਾਰ ਤੁਸੀਂ ਤਾਂ ਬੜੇ ਤਕੜੇ ਬੰਦੇ ਹੋ ਜੀ ਓ ਕੋਈ ਨੀ ਜਦੋਂ ਜੱਸੀ ਮੇਰੀ ਸਰਦਾਰ ਨਹੀਂ ਬਣ ਗਈ ਉਹ ਵੀ ਤਕੜੀ ਹੋ ਜੂ ਨਾ ਨਾ ਬਾਈ ਕੋਈ ਮੇਲ ਹੀ ਨਹੀਂ ਤੁਸੀਂ ਗੱਭਰੂ ਜਵਾਨ ਨਾਲੇ ਉਹ ਤਾਂ ਮੋਟੀ ਵਾਲੀ ਹੈ ਜੀ ਨਾਲੇ ਮੈਂ ਸੁਣਿਆ ਉਹ ਤਾਂ ਟੀਰ ਵੀ ਮਾਰਦੀ ਹੈ ਜੀ ਉਹ ਚੱਲ ਫੇਰ ਕੀ ਆ ਆਪਾਂ ਕਿਹੜਾ ਉਹ ਤੋਂ ਨਿਸ਼ਾਨੇ ਲਵਾਉਣੇ ਮੇਰੇ ਯਾਰ ਮੈਂ ਤਾਂ ਕੋਈ ਰੌਲਾ ਜਾ ਵੀ ਸੁਣਿਆ ਉਹਦਾ ਬਕਵਾਸ ਨਾ ਕਰੋ ਤੈਨੂੰ ਕੀ ਪਤਾ ਉਹਦੀ ਕਿਸੇ ਮੁੰਡੇ ਨਾਲ ਗੱਲਬਾਤ ਹੈ ਦੇਖ ਛੋਟੇ ਵੀਰਾ ਮੁੰਡਾ ਤੂੰ ਆਪਣੇ ਪੱਲਿਓਂ ਪਾਇਆ ਉਹਨੇ ਤਾਂ ਰੌਲਾ ਹੀ ਕਿਹਾ ਰੌਲਾ ਤਾਂ ਜ਼ਮੀਨ ਜਾਇਦਾਦ ਦਾ ਵੀ ਹੋ ਸਕਦਾ ਬਾਈ ਨਾ ਨਾ ਬਾਈ ਮੁੰਡੇ ਦਾ ਰੌਲਾ ਇਹਨੂੰ ਜ਼ਿਆਦਾ ਪਤਾ ਹੋ ਗਿਆ ਜੀ ਇਹਨੇ ਦੇਖੀ ਹੈ ਸ਼ਾਇਦ ਕਿਤੇ ਮੈਨੂੰ ਲੱਗਦਾ ਉਹ ਫਿਰ ਰੌਲਾ ਗੌਲਾ ਕਹੋ ਨਾ ਬਚਪਨ ਦੇ ਵਿੱਚ 100 ਕਾਪੀਆਂ ਕਿਤਾਬਾਂ ਵੱਟ ਜਾਂਦੀਆਂ ਨੇ ਚਲੋ ਬਾਲਾ ਬਕਵਾਸ ਜਾਣਾ ਕਰੋ ਇਹਨੂੰ ਕਰੋ ਅੰਦਰ
लो भी गल सुन लो मेरी एक गन खोल के जस्सी सरदार शेर जंग दे घर वाली बन जा रही है जे अज तो बाद उदी शान दे खिलाफ कोई शब्द बोलिया ਤਾਂ ਸਾਰਿਆਂ ਦੇ ਡਾਂਗਾ ਮਾਰ ਮਾਰ ਕੇ ਗਿੱਠ ਗਿੱਠ ਪੁੜੇ ਚੱਕ ਦੂ ਮਾਰੀ ਜਾਂਦੇ ਆ ਬਕਵਾਸ ਇੱਥੇ ਬੈਠੇ ਆ ਫੜਾਓ ਇਧਰ ਬਾਈ ਦਾ ਚੁੱਪ ਇਹ ਨਹੀਂ ਸਾਬ ਚਾਹੁੰਦਾ ਇਹ ਤਾਂ ਸੀਪ ਲੱਗ ਗਿਆ ਚੱਲ ਆਂਡੇ ਖਾ ਦੋ ਤੋਲਿਆਂ ਦੇ ਲਾਲਚ ਚ ਸਾਡੀ ਕੁੜੀ ਨੂੰ ਖੂਹ ਚ ਧੱਕਾ ਦੇਣ ਲੱਗੀ ਸੀ ਉਹ ਤੇਰਾ ਨਾਮ ਦਲੀਪੋ ਮੋਰਨੀ ਨਹੀਂ ਦਲੀਪੋ ਚੋਰ ਨਹੀਂ ਹੋਣਾ ਚਾਹੀਦਾ ਭੈਣੇ ਮੈਂ ਤਾਂ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਪਹਿਲਾਂ ਹੀ ਮਾਫੀ ਮੰਗ ਲਈ ਸੀ ਹੁਣ ਤੁਸੀਂ ਮੈਨੂੰ ਮਾਫ ਕਰ ਦਿਓ ਬਾਈ ਮੈਨੂੰ ਤਾਂ ਆਪ ਹੁਣੇ ਪਤਾ ਲੱਗਿਆ ਵੀ ਜਿੱਥੇ ਆਪਾਂ ਜੱਸੀ ਦਾ ਰਿਸ਼ਤਾ ਕਰਨ ਲੱਗੇ ਸੀ ਉਹ ਮੁੰਡਾ ਤਾਂ ਸਿਰੇ ਦਾ ਨਸ਼ੇੜੀ ਹੈ ਸਿਰ ਤੋਂ ਲੈ ਕੇ ਪੈਰਾਂ ਤੱਕ ਕਰਜ਼ੇ 'ਚ ਡੁੱਬਿਆ ਹੋਇਆ ਪਰ ਭੂਆ ਹੁਣ ਦੱਸ ਕੀ ਕਰੀਏ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਕੱਲ੍ਹ ਤੱਕ ਸਾਰੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਜਾਣੇ ਸਾਰੇ ਪਿੰਡ 'ਚ ਜਲੂਸ ਨਿਕਲ ਜਾਣਾ ਭੈਣੇ 4 ਦਿਨ ਤਾਂ ਰਹਿ ਗਏ ਸਾਰੇ ਵਿਆਹ 'ਚ ਕੋਈ ਨਾ ਤੁਸੀਂ ਫਿਕਰ ਨਾ ਕਰੋ ਮੈਂ ਜੱਸੀ ਦਾ ਰਿਸ਼ਤਾ ਕਿਤੇ ਹੋਰ ਕਰਵਾ ਦਿੰਨੀ ਆ ਕੀ ਮਤਲਬ ਮਤਲਬ ਇਹ ਕਿ ਮੈਂ ਆਪਣੀ ਭਤੀਜੀ ਨੂੰ ਲੈ ਕੇ ਜਾਊਂਗੀ ਆਪਣੇ ਪਿੰਡ ਮੇਰੇ ਗੁਆਂਢ ਦੇ ਵਿੱਚ ਲੰਬੜਦਾਰ ਦਾ ਮੁੰਡਾ ਆ ਹੁਣੇ ਕੈਨੇਡਿਓ ਆਇਆ ਚੰਗਾ ਖਾਂਦਾ ਪੀਂਦਾ ਪਰਿਵਾਰ ਹੈ ਨਾਲੇ ਮੰਗ ਵੀ ਕੋਈ ਨਹੀਂ ਹੈਗੀ ਮੇਰੇ ਦੇਖੇ ਪਰਖੇ ਹੋਏ ਬੰਦੇ ਨੇ ਇਹ ਸਮਝ ਲਓ ਤੁਸੀਂ ਵੀ ਬਰਾਤ ਇਧਰਲੇ ਬੰਨਿਓ ਨੀ ਇਧਰਲੇ ਬੰਨਿਓ ਆਊਗੀ ਔਰ ਆਊਗੀ ਵੀ ਉਸੇ ਦਿਨ ਪਰ ਭੈਣੇ ਖੀਵੇ ਵਾਲਿਆਂ ਨੂੰ ਹੁਣ ਕੀ ਜਵਾਬ ਦੇਵਾਂਗੇ ਉਹ ਤਾਂ ਅਗਲਾ ਪੰਚਾਇਤਾ ਲੈ ਕੇ ਆਓ ਭਾਬੀ ਤੁਸੀਂ ਇਸ ਗੱਲ ਦਾ ਫਿਕਰ ਨਾ ਕਰੋ ਮੈਂ ਹੈਗੀ ਆ ਨਾ ਮੈਂ ਆਪੇ ਸਾਂਭ ਲੂੰਗੀ ਹੁਣ ਬਰਾਤ ਉੱਥੋਂ ਨਹੀਂ ਆਊਗੀ ਦੱਸੋ ਜੀ ਹੁਣ ਤੁਸੀਂ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ ਪਰ ਆਪਣੀ ਕੁੜੀ ਖੁਸ਼ ਰਹਿਣੀ ਚਾਹੀਦੀ ਆ ਚੰਗਾ ਬਾਈ ਮੈਂ ਗੱਲ ਪੱਕੀ ਕਰਕੇ ਮੁੜੂੰਗੀ ਨਾਲੇ ਤੁਸੀਂ ਕਿਸੇ ਕੋਲ ਗੱਲ ਨਾ ਕਰਿਓ ਐਵੇਂ ਰੌਲਾ ਪੈ ਜਾਂਦਾ ਹੁੰਦਾ ਗੱਲ ਉੜਦੀ ਉੜਦੀ ਉੜ ਜਾਂਦੀ ਹੁੰਦੀ ਹੈ ਚੰਗਾ ਮੈਂ ਚੱਲਦੀ ਹਾਂ ਚੱਲੀ ਹੈ ਤਾਈ ਸੱਚੀ ਮੰਨ ਗਏ ਸੌਂਕ ਆ ਵੇਖ ਲਾ ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋ ਜਾਂਦਾ ਬੇ ਸੱਚੀ ਮੰਨ ਗਏ ਹੁਣ ਹੋ ਜੂ ਤੇਰਾ ਵਿਆਹ ਜੱਸੀ ਨਾਲ ਪਰ ਇੱਕ ਸਿਆਪਾ ਹੋਰ ਹੈ ਤਾਈ ਹੁਣ ਕਿਸੇ ਆਪਾ ਪੈ ਗਿਆ ਬੇ ਉਹੀ ਗੰਡੂ ਵਾਲੇ ਮੁੰਡੇ ਦਾ ਕਿਤੇ ਉਹ ਨਾ ਬਰਾਤ ਲੈ ਕੇ ਆ ਜਾਵੇ ਉਹਦੀ ਫਿਕਰ ਨਾ ਕਰ ਤੂੰ ਤਾਈ ਉਹਦਾ ਇੰਤਜ਼ਾਮ ਵੀ ਹੋ ਜਾਊਗਾ ਉਹ ਨਹੀਂ ਹੁੰਦਾ ਬਰਾਤ ਲੈ ਕੇ ਫੇ ਠੀਕ ਹੈ ਲੈ ਵੀ ਸੈਕਟਰੀ ਘਰ ਦੀ ਕੱਢੀ ਲੈਚੀਆਂ ਵਾਲੀ ਮੈਨੂੰ ਤਾਂ ਪਾ ਜਾਣਾ ਪੈਜਾ ਵੀ ਪੈਜਾ ਲੋਰੀ ਸੁਣਾਵਾ ਲੱਲਾ ਲੱਲਾ ਲੋਰੀ ਤੂਤ ਕੀ ਕਟੋ ਮੈਨੂੰ ਨਹੀਂ ਪਾਉਣਾ ਪੈਗ ਪਾ ਉਹ ਪੰਮੇ ਨੂੰ ਤਾਲਣ ਦੇ ਬਾਈ ਯਾਰ ਮੇਰੇ ਤਾਂ ਦਿਲ 'ਚ ਡੂਬੂ ਜੇ ਪਈ ਜਾਂਦੇ ਆ ਪਤਾ ਨਹੀਂ ਪੰਮਾ ਕੀ ਸੁਨੇਹਾ ਲੈ ਕੇ ਆਊਗਾ ਇੱਕ ਤਾਂ ਪਾ ਦੇ ਭਾਈ ਬਣੇ ਕਿਆ ਯਾਰ ਸੈਕਟਰੀ ਆ ਗਿਆ ਆਉਣ ਦੇ ਉਹ ਪੰਮਾ ਆ ਗਿਆ ਹੱਥ ਆ ਗਿਆ ਕੀ ਬਣਿਆ ਹੋਊਗਾ ਉਹ ਦੱਸ ਦੂ ਆਪੇ ਸਾਡੇ ਤੋਂ ਪਰਾਂ ਨਹੀਂ ਥੋੜ੍ਹਾ ਜਿਹਾ ਜੱਸੀ ਦੇ ਘਰ ਦੇ ਮੰਨ ਗਏ ਯਾਰ ਹਾਏ ਓਏ ਮੰਨ ਗਏ ਹੈ ਪਰ ਤੂੰ ਕਹਿ ਮੰਨ ਗਏ ਨਾਲੇ ਕਹੀ ਜਾਂਦਾ ਮੰਨ ਗਏ ਸੈਕਟਰੀ ਲਗਾ ਓਏ ਬਾਈ ਸੈਕਟਰੀ ਨੂੰ ਮੈਂ ਸੈੱਟ ਕਰਦਾ ਗੱਲ ਸੁਣ ਲਾ ਬਾਈ ਸਭ ਸੈੱਟ ਹੋ ਗਿਆ ਬਿੰਦੇ ਆ ਚੱਕ ਤੂੰ ਨਾ ਐਂ ਕਰੀ ਤੂੰ ਸਾਡੇ ਵਾਲਾ ਮੇਲ ਲੈ ਕੇ ਪ੍ਰੀਤ ਨੂੰ ਵਿਆਹੁਣ ਜਾਈਂ ਤੇ ਮੈਂ ਜੱਸੀ ਦੇ ਘਰੇ ਬਰਾਤ ਲੈ ਕੇ ਜਾਊਂਗਾ ਠੀਕ ਤੇ ਬੰਡੇ ਤੂੰ ਜੁੰਗੇ ਦੇ ਘਰੇ ਜਾਣਾ ਚਾਹੁੰਗਾ ਬਾ ਠੀਕ ਹੈ ਸਮਝ ਗਿਆ ਹਾਂ ਸਮਝ ਗਿਆ ਕੀ ਸਮਝਿਆ ਮੈਂ ਬਰਾਤ ਲੈ ਕੇ ਜੰਗੇ ਦੇ ਘਰ ਜਾਊਂਗਾ ਪਲੱਗ ਰਾਤ ਰੋਕਣੀ ਹੈ ਚੁੱਗੇ ਨੂੰ ਵਿਆਹ ਨਹੀਂ ਜਾਣਾ ਹਾਂ ਠੀਕ ਹੈ ਸਮਝ ਗਿਆ ਸਮਝ ਗਿਆ ਹਾਂ ਠੀਕ ਹੈ ਬਾਈ ਤੂੰ ਐਂ ਦੱਸ ਓਏ ਪ੍ਰੀਤ ਤੈਨੂੰ ਕਿੰਨਾ ਕੁ ਪਿਆਰ ਕਰਦੀ ਓਏ ਯਾਰ ਪਿਆਰ ਤਾਂ ਮੈਨੂੰ ਬਾਹਲਾ ਕਰਦੀ ਹੈ ਤੈਨੂੰ ਕਿਤੇ ਕਿਹਾ ਉਹਨੇ ਕਿਹਾ ਤਾਂ ਹੈ ਨਹੀਂ ਪਰ ਮੈਂ ਉਹਦੀ ਅੱਖਾਂ 'ਚ ਆਪਣੇ ਲਈ ਬਾਹਲਾ ਪਿਆਰ ਦੇਖੇ ਕੁਝ ਵਸ ਨਹੀਂ ਚੱਲਦਾ ਜਦ ਵੀ ਤੂੰ ਨਜ਼ਰ ਮਿਲਾਵੇਂ ਧੜਕਣ ਜੀ ਵੱਧ ਜਾਂਦੀ ਏ ਜਦ ਵੀ ਤੂੰ ਨੇੜੇ ਆਵੇਂ ਦਿਲ ਦਾ ਕੁਝ ਵਸ ਨਹੀਂ ਚੱਲਦਾ ਜਦ ਵੀ ਤੂੰ ਨਜ਼ਰ ਮਿਲਾਵੇਂ ਧੜਕਣ ਜੀ ਵੱਧ ਜਾਂਦੀ ਏ ਜਦ ਵੀ ਤੂੰ ਨੇੜੇ ਆਵੇਂ ਸੱਜਣਾ ਦੇ ਨੈਣ ਬੋਲਦੇ ਇਸ਼ਕ ਤਾਂ ਹੋ ਗਿਆ।
ਚੰਗਾ ਲੱਗਦਾ ਸੱਜਣਾ ਦੇ ਨੈਣ ਬੋਲਦੇ ਇਸ਼ਕ ਤਾਂ ਹੋ ਗਿਆ ਲੱਗਦਾ ਸੱਜਣਾ ਦੇ ਨੈਣ ਬੋਲਦੇ ਇਸ਼ਕ ਤਾਂ ਹੋ ਗਿਆ ਲੱਗਦਾ ਮੇਰੇ ਹਾਸਿਆਂ ਵਿੱਚ ਕੁਣੀਆਂ ਤੇਰੇ ਹਾਸਿਆਂ ਦੀਆਂ ਡਲੀਆਂ ਸੱਜਣਾ ਫੁੱਲ ਬਣ ਰਹੀਆਂ ਨੇ ਪਿਆਰ ਦੀਆਂ ਕੱਚੀਆਂ ਕਲੀਆਂ ਮੇਰੇ ਹਾਸਿਆਂ ਵਿੱਚ ਕੁਣੀਆਂ ਤੇਰੇ ਹਾਸਿਆਂ ਦੀਆਂ ਡਲੀਆਂ ਸੱਜਣਾ ਫੁੱਲ ਬਣ ਰਹੀਆਂ ਨੇ ਪਿਆਰ ਦੀਆਂ ਕੱਚੀਆਂ ਕਲੀਆਂ ਪਿਆਰ ਦੀਆਂ ਕੱਚੀਆਂ ਕਲੀਆਂ ਮੈਨੂੰ ਵੀ ਰੋ ਗਿਆ ਵੱਲਣਾ ਅੰਦਰ ਤੱਕ ਛੋ ਗਿਆ ਲੱਗਦਾ ਸੱਜਣਾ ਦੇ ਨੈਣ ਬੋਲਦੇ ਇਸ਼ਕ ਤਾਂ ਹੋ ਗਿਆ ਲੱਗਦਾ ਸੱਜਣਾ ਦੇ ਨੈਣ ਬੋਲਦੇ ਇਸ਼ਕ ਤਾਂ ਹੋ ਗਿਆ ਲੱਗਦਾ ਸੱਜਣਾ ਦੇ ਸੁਪਨੇ ਚ ਭਾਬੀ ਨਾਲ ਗਾਣੇ ਗਾ ਰਿਹਾ ਸੀ ਨਾ ਤੈਨੂੰ ਕਿਉਂ ਪਤਾ ਅੱਜ ਇਹੋ ਜਿਹੇ ਤੂੰ ਲੁੱਚੇ ਲੁੱਚੇ ਮੂੰਹ ਬਣਾ ਰਿਹਾ ਸੀ ਨਾ ਮੈਂ ਹਿਸਾਬ ਲਾ ਲਿਆ ਸੀ ਭਾਬੀ ਹੋਊਗੀ ਦੇਖ ਲਾ ਵੱਡੇ ਰਾਂਝੇ ਨੂੰ ਮੈਨੂੰ ਨਾਲੇ ਸੁਪਨੇ ਚ ਗੀਤ ਵੀ ਗਾਈ ਜਾਂਦਾ ਨਾਲੇ ਵਿਆਹ ਦੀਆਂ ਸਕੀਮਾਂ ਵੀ ਬਣਾਈ ਜਾਂਦਾ ਉਹਨੂੰ ਪਤਾ ਨਹੀਂ ਯਾਦ ਵੀ ਹੈ ਕਿ ਨਹੀਂ ਮੈਂ ਮੁੱਕੀ ਮਾਰੂ ਸਾਡੇ ਨਾਲ ਔਖਾ ਭਾਰਾ ਨਾ ਹੋ ਜਾ ਕੇ ਨਾਲ ਗੱਲ ਕਰ ਲਾ ਮੈਂ ਜਾਣਾ ਗਾ ਧਿਆਨ ਨਾਲ ਬਾਈ ਬਚਾਓ ਚੀ ਬਚਾਓ ਹੈ ਚੱਲ ਇੱਕ ਹੋਰ ਪਾ ਦੇ ਫਿਰ ਆਹ ਤਾਂ ਲਾ ਲਾ ਪਹਿਲਾਂ ਠੀਕ ਹੈ ਆਪਦੀ ਦਹਿਸ਼ਤ ਲੈ ਜਾ ਹਾਂ ਠੀਕ ਹੈ ਹਾਂ ਚੰਗਾ ਐਨਕ ਨਹੀਂ ਛੱਡਦਾ ਬਾਈ ਮੈਂ ਬੂਟਿਆਂ ਚ ਗੋਲੇ ਮਾਰ ਦਿੰਦਾ ਜਦੋਂ ਮਰ ਗਿਆ ਬਾਹਰ ਕੱਢ ਕੇ ਦੇਖ ਲਾਂਗੇ ਕਿਹੜਾ ਜਾਨਵਰ ਹੈ ਛੋਟੇ ਸ਼ੈਗਨਾਂ ਦੇ ਦਿਨ ਆਪਣੇ ਕੋਈ ਜੀਵ ਹੱਤਿਆ ਨਹੀਂ ਕਰਨੀ ਪਰ ਸੋਚਣ ਹੈ ਜਾਨਵਰ ਹੈ ਕਿਹੜਾ ਬਿੱਲੀ ਨਾ ਬਿੱਲੀ ਨਹੀਂ ਇਹ ਤਾਂ ਕੋਈ ਬਿੱਲਾ ਹੈ ਕੁਲਵਿੰਦਰ ਬਿੱਲਾ ਉਹ ਨਹੀਂ ਪਤੰਦਰਾ ਬਾਗੜ ਬਿੱਲਾ ਹੈ ਦੁੱਧ ਪੀਣ ਆਇਆ ਹੋਣਾ ਇੱਥੇ ਦੁੱਧ ਠੀਕ ਹੈ ਦਾਰੂ ਨਾ ਪੀ ਜਾ ਸਾਡੀ ਹੁਣ ਕੀ ਲੈਣਾ ਆ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਆ ਖੋਪੇ ਚ ਲਾਭ ਦੇ ਪਹਿਲਾਂ ਠੀਕ ਹੈ ਦੱਸ ਮੈਂ ਤੈਨੂੰ ਪਿਆਰ ਕਰਦਾ ਪਿਆਰ ਆਏ ਤੇਰਾ ਪਿਆਰ ਪਹਿਲਾਂ ਮੇਰੇ ਰਿਸ਼ਤੇ ਚ ਭਾਨੀਆਂ ਮਰਵਾਉਂਦਾ ਸੀ ਮੇਰਾ ਦਿਲ ਤੋੜਦਾ ਹੁਣ ਵਿਆਹ ਤੋੜਨ ਨੂੰ ਫਿਰਦਾ ਅੱਧੀ ਰਾਤ ਵੇਲੇ ਸ਼ਰਾਬ ਪੀ ਕੇ ਤੈਨੂੰ ਮੈਂ ਯਾਦ ਆ ਗਈ ਪਿਆਰ ਤਾਂ ਤੂੰ ਉਹਨੂੰ ਕਰਦਾ ਜਿਹਨੂੰ ਲਿਖ ਲਿਖ ਚਿੱਠੀਆਂ ਫੜਾਉਂਦਾ ਸੀ ਨਹੀਂ ਚਿੱਠੀ ਸਿਰਫ ਫੜਾਈ ਸੀ ਉਹਨੂੰ ਪਰ ਲਿਖੀ ਤੇਰੇ ਲਈ ਸੀ ਇਹ ਤਾਂ ਮਤਲਬ ਸਾਡੇ ਪਿਆਰ ਚ ਦੂਰੀਆਂ ਪਾਉਣ ਵਾਲੀ ਤੇ ਸਾਨੂੰ ਵੱਖ ਕਰਨ ਵਾਲੀ ਚੰਨੋ ਸੀ ਮੈਂ ਤਾਂ ਤੈਨੂੰ ਇਹੀ ਦੱਸਣਾ ਹੈ ਕਿ ਮੈਂ ਉਦੋਂ ਵੀ ਤੈਨੂੰ ਚਾਹੁੰਦਾ ਸੀ ਤੇ ਅੱਜ ਵੀ ਤੈਨੂੰ ਚਾਹੁੰਦਾ ਮੈਂ
पर तू हुण की चाहुंदा है? मैं चाहुंदा ते है कि मैं तैनू 29 तरीक नू ब्याहुण आऊंगा। उस दिन भी शकदी अपने चाचे तो मैनू गोली मरा दी, भी शकदी मेरे नाल चल पी। ते जिहड़ा मैनू ब्याहुण आ रिहा उहदा की? मैं डरदा उहदे तो, नाले मेरे मूहरे कोई म्यों नहीं कर सकदा। तू मैनू पिंड दे बाहर मिली करतूतां फुफड़ालियां करी जाने। की चाहिदा हुण तैनू? लगदा मामे दा दारू कदों आऊगी? दारू कोई बिजली तां नहीं भी जिहड़ी सुच दबदी तां आजूगी? आउंदी आऊगी, बंदा लैण गया। टिक जा, जे एक दिन नहीं पीवेंगे तो मरन नहीं लग गया। जानता नहीं हजे हो डफन नूं फिरदा। एक मिनट गल सुनी वीरे। हाँ दस। जा वीर बन के दारू की बोतल लेके आ। लिया पैसे यार, जिथे इन्ने लेने ने भी इन्हों च जोड़ ली। तेरे पास आ जेड़े गुलाबी पग वाले ने, मेरे रिश्तेदार ने, सारे लेने देने वाली है वीरे। कोई मटर छिल रहा है, कोई हलवाइया कोले काम करा रहा है, कोई गंढे चीर रहा है, सारे आपो अपना योगदान पा रहे। जा मेरा वीर, तू भी थोड़ा जा योगदान। ना तू मैनू मूर्ख समझा, पहले पैसे जेड़े तू लिते से ते तू दिते नहीं गए, हुण वेचे हाफ साल है। वीरे तू गल नहीं समझा, ये शराब पी बैठा कहिंदा मैनू होर चाहीदी है। जे इहनू मैं शराब ना लैके दित्ती तां कलेश करूं, जे कलेश होया तां किसे दा सिर पाटू, जे सिर पट गया तां मेरा ब्याह विचे रह जाणा, जे ब्याह विचे रह गया तां बोटी नहीं होणी, जे बोटी नहीं आई तां तेरे पैसे कित्थों दे दूं मैं। समझ गया। जा मेरा वीर लैके आ। हां हद हुंदी है वैसे बशर्मी दी। दिल्ली जाले तो पता नहीं मैं कदों पैसे लै ले। भाई कोट पेंट वाले नाल गल तां पक्की हो गई है, पर ओह मानदा नहीं, कहिंदा पहलों पैसे चाहीदे आ। वीरे उहनूं कह जिहड़े शगन होणगे सब तों पहलां तेरे ही देऊंगा। जा मेरा वीर उहनूं मना। चल लै के किन्नूं किन्नूं मनावां यार, भाई कोट पेंट तों बिना जान नहीं चढ़ा जाणा। जा मेरा वीर, मैं हलवाइयां नूं चल करदा कोशिश। मैं क्यों हलवाई साहब, तैयारियां ने? भाई बाकी तो सारे तैयारियां ने, तेल मंगवाना सी, पकौड़े कढ़ने हैं। अजे कल तो लेके दिता तेनू तेल। भाई वो मिट्टी का तेल सी। वो तू मिट्टी दे च कढ़ दे। भाई मिट्टी दे च? आहो बद तो बद रिश्तेदार काला तू ही मारनगे, कर देने ते कंधा कालियां, तू चक दे कम नू। चल ठीक है भाई। जानदानी शाजली वाले जट नू तू मूह संभाल। की हो गया तीए? की हो गया? चाचा जी ये किद्दे चले मेरा ब्याह खराब कर रहे ने। ना तीए ना रोना, किते नहीं जान दांगे इन्हां नू, खड़ जाओ। गल सुनो नानकिया, जे मेरी भतीजी दी अख च एक भी हंजू आ गया ना तो थोड़ी सारियां दी एहो जी गिदड़ कुट करांगा के अपने पिंड तक कीसियां करते जाओगे। ना ओ किवें, सारे गोडिया के गिटे च गोली मार दू, फिर एक लत नाल नचोंगे। चलो नचो सारे। मेरी गल सुन लो, रहता सी पैने पर नचदे नुचदे नहीं सी। ओए नचेगा ता तेरा प्यो भी जे जिउंदा होया ता। मामी दे भी चपेड़ा छड़न वालियां है। नचो सारे, और देख ला सारे नच रहे हैं कि नहीं। हाँ, चलो पैर चको। हाँ।
मन गया तेरी स्कीम नूं मैं तेरे कहण दा हुण ये मतलब है बई तेरी थां ते असी लाड़ा बना के इनू ले जाइए मुड़ के सारी बरात दा करन कटापा है बापू लोकां दे विआह च भंगड़े पैंदे ने बाई दे विआह च डांगा पैणगियां चंगी मुंदरी पवा रहा प्यो दे सहुरे तो कका क्यों है बग्गी दाढ़ी चाहे सुमरे सोह पौन लगे तू आ जरा तेरा नानका मेला ना अंदर नचदा इन्हां ने हड्डियां नू थुक ला के ऐ भजना किसी ने भज दे नू थियोणा नहीं कोई ओ वीरे मेरे तो दाढ़ी हजे आई भी नहीं तू तो भी बटावेगा ओ कोई शर्म नू हथ मार लो शर्म नू तुसी दबा लो चंगे पम्मे भाई मैं चल दाएंगा तुसी कानू अपनी घरी कलेश कर दियो मेरे करके वैसे भी भाई तू इस भाग गए थोड़े को माँ प्यो है तू तो अपने सारे चाह पूरे कर सकता मेरे को तो भी नहीं है चंगा भीरे मैं चल दा खड़ जा ना की होया तेरे माँ प्यो नू जो तू मैं निक्का जा हुंदा सी मेरे माँ प्यो पूरे हो गए सी उन्हां तो बाद मैं तो कल्ला रह गया मेरे हुण किने चाह पूरे करने ना वे पुत्ता खड़ जा कौन कहिंदा तेरे माँ प्यो है नी ले असी दोने बैठे नी अपने आप नू कदे अनाथ नहीं समझना असी नाल आ तेरे मैं नहीं शित्र खान नू तू खाली जे खाने होए मैं नहीं खांदा शित्र ना क्यों मुंडा जम्मे ते पंजीरी कट्ठे नहीं सी खादी सी फिर हुण जुत्तियां भी खानियां पैणियां बापू यार इन्ने हाड़े भी ना कढ़ा हुण मान जा चल ठीक है पर एक गल जे एदी बरात जाऊ सारा नानका मेल फिर तेरी बरात च केड़ा नानका मेल जाऊ ओदी फिकर ना करो जी बांडा हैगा नानका मेल सवेरे आया समझो हां जी फिर करो तैयारी ठीक है सुन लो मेरी जे किसी ने पुट्टी सीधी हरकत की ना फिर देख लियो जमा नहीं हुंदी वीरस गुलिया जा गुलाब जामुन खवा दे मैं थो रखड़े ना खाली तो गुस्सा नहीं देखया मेरा हाय वे गुस्से च बड़ा सोड़ा लगदा दिखावा गुस्सा दिखावा पिया इन्हां नूं इत्थों व्याह जो होया नहीं पहले बताई लेणागे वीरे रिश्तेदारां नूं ऐ नहीं बोलीदा मतलब पम्मे ओरिया आ तन्नू तेरे रिश्तेदार मलावा तेरे बराती आ तेरी मासी ना दियो मासियां लच्छण तां मेरे सारे मिछुक्का वाले ने मासी जी तां करंटी बहुत है हैं हाय हाय वे कादा करंट साडा तां रब ने ट्रांसफार्मर नहीं रखया वे तो करंट वेख्या किथे है मौका ते दे तड़ तड़ करा ओ पुआ हाय वे चढ़ जा गोदी तन्नू लोरियां दे दूं मैं थप्पड़ मार पिछड़ आ चाची अताई बड़ी चाची छोटी चाची बड़ा चाचा छोटा चाचा मोटर वाला चाचा ओ खेत वाला चाचा अपने रिश्तेदार पूरे ओ कौन ओ यार जड़ा हर व्याह च रुसिया हुंदा है पराउणा है ये सानू तेरे व्याह दी बड़ी खुशी है चल की मसाला पप्पी ले जांदा है कोई ढंग दा बंदा नहीं लभ सके तू भाई मिलदे सी पर इन सस्ते नहीं मिलदे सी नाले ये जे रिस्की काम कोई चंगा बंदा थोड़ा करदा हाय हाय वे ये जे रिस्क तां ऐसी नु ले सकदे चुप ओ यार इन्हां ने फड़े जाना लोकां ने स्वाद ला लग कुटना तैनूं मैं दसां ओ भाई टेंशन काहनूं लैंदा मैं इन्हां नूं पूरी ट्रेनिंग दूंगा
ਬਾਈ ਤੂੰ ਫਿਕਰ ਨਾ ਕਰ ਐਨ ਤੇਰੇ ਰਿਸ਼ਤੇਦਾਰ ਲੱਗਣਗੇ ਮੈਥੋਂ ਪੁੱਛੇ ਬਿਨਾਂ ਤੱਕ ਨਹੀਂ ਚੱਕਦੇ ਹਾਏ ਹਾਏ ਨੀ ਇੱਥੇ ਕਾਕਾ ਹੋਇਆ ਹਾਏ ਹਾਏ ਨੀ ਇੱਥੇ ਕਾਕਾ ਹੋਇਆ ਕਾਕਾ ਭੂੰਡ ਪੜਾਕਾ ਹੋਇਆ ਕਾਕਾ ਭੂੰਡ ਪੜਾਕਾ ਹੋਇਆ ਲੱਗ ਗਏ ਬਤਾਉਂ ਨਾਲ ਤੋਰੀਆਂ ਦੇਵਾ ਲਾਲ ਵੇ ਲੋਰੀਆਂ ਦੇਵਾ ਲਾਲ ਵੇ ਲੋਰੀਆਂ ਸਾਲੇ ਤਿੱਤਰ ਵੱਗੇ ਜੇ ਚੁੱਪ ਤਾਂ ਇੱਥੋਂ ਇੱਥੇ ਨਹੀਂ ਸਮਝਦੇ ਇਹ ਅਜੇ ਤੋਂ ਝੁੱਡੀਏ ਨੂੰ ਸਾਹਮਣਾ ਬਾਈ ਹਜੇ ਕਿਹੜਾ ਮੇਰੀ ਟ੍ਰੇਨਿੰਗ ਸ਼ੁਰੂ ਹੋਈ ਹੈ ਇਹਨਾਂ ਨੂੰ ਟ੍ਰੇਨਿੰਗ ਦੇ ਕੇ ਮੈਂ ਤੇ ਕਾਕੂ ਦੇਖਾਂਗੇ ਬਈ ਉਹ ਝੁੱਡੂ ਜਾ ਕੀ ਸ਼ਾਹ ਹੈ ਬਈ ਆਲੀ ਗੱਡੀ ਦਾ ਵੇਟ ਖਰਾਬ ਹੋ ਗਿਆ ਆਲੀ ਤੇ ਆ ਜਿਹੜੀ ਨਾਲ ਖੜੀ ਆ ਇਹਦੇ ਚਾਰੇ ਟਾਇਰ ਬਦਲਾਉਣ ਵਾਲੇ ਨੇ ਬਾਈ ਜੀ ਗੱਡੀ ਦਿਖਾਓ ਕੋਈ ਕਾਹਦੇ ਲਈ ਬਰਾਤ ਜਾਣਾ ਹੋਰ ਗੱਡੀ ਦੇ ਨਾਲ ਜ਼ਮੀਨ ਪਾਉਣੀ ਆ ਜਾ ਕੇ ਮੈਂ ਆ 1100 ਰੁਪਏ ਦੀ ਆ 750 ਦੀ ਕਿਹੜੀ ਗੱਡੀ ਦੇਂਗਾ ਤੂੰ ਮੈਨੂੰ ਤੇਰੀ ਧਾਪਦੀ ਸੈਲ ਫੜਦੀ ਲੱਗਦੀ ਆ ਮੈਨੂੰ ਕੋਈ ਹੋਰ ਦਿਖਾ ਸਸਤੀ ਜੀ ਉਹ ਗੱਡੀ 500 ਰੁਪਏ ਦੀ ਫੁੱਲ ਲਾ ਕੇ ਦੇਵਾਂਗੇ ਬਹੁਤ ਸੋਹਣੀ ਆ ਸੋਹਣੀ ਨੂੰ ਮੈਂ ਕਿਹੜਾ ਗੱਡੀ ਦੀਆਂ ਪੱਪੀਆਂ ਲੈਣੀਆਂ ਵਿੱਚ ਬੈਠ ਕੇ ਜਾਣਾ ਹੋਰ ਸਸਤੀ ਨਹੀਂ ਹੋ ਸਕਦੀ ਹੋਰ ਰੇੜਾ ਦਿਖਦਾ ਹਾਂ ਉਹ ਲੈ ਜਾ ਉਹ ਮੈਂ ਬਰਾਤ ਲੈ ਕੇ ਜਾਣਾ ਕੋਈ ਖੇਤੋਂ ਪੱਠੇ ਲੈਣ ਨਹੀਂ ਜਾਣਾ ਲੈ ਜਾ ਦਿਖਦਾ ਉਹ ਲੈ ਜਾ ਇੰਨਾ ਹੀ ਆਉਂਦਾ ਇਹਨੇ ਨੂੰ ਬੜੇ ਮੈਂ ਤੈਨੂੰ ਢਾਵੇਂ ਦੇ ਤੇ ਕਰਦਾ ਬਕਵਾਸ ਸਾਲਾ ਹਕੜਾ ਜਾ ਕਿੱਦਾਂ ਦੇ ਗਾਹਕ ਆ ਜਾਂਦੇ ਕਿੱਦਾਂ ਪ੍ਰਧਾਨ ਪਛਾਣਿਆ ਉਹ ਤੂੰ ਹੱਥ ਚੋਂ ਬਾਹਰ ਵੀ ਨਿਕਲਦਾ ਕਦੇ ਬਾਈ ਆਪਣਾ ਗੱਡੀਆਂ ਗੁੱਡੀਆਂ ਦਾ ਕੰਮ ਵੀ ਹੈ ਵੀਰੇ ਧਿਆਨ ਨਾਲ ਬੋਲ ਮੈਨੂੰ ਲੱਗਦਾ ਇਕੱਲੀਆਂ ਗੱਡੀਆਂ ਦਾ ਹੀ ਹੋਣਾ ਬਾਈ ਸੋਹਣੀ ਸੁਸ਼ੀਲ ਤੇ ਸੀਲ ਗੱਡੀ ਮਿਲੂ ਜੇ ਸੀਲ ਹੈ ਤਾਂ ਗੱਡੀ ਨੀ ਫਿਰ ਉਹ ਘੋੜੀ ਰੱਖੀ ਹੋਣੀ ਤੂੰ ਚੱਲ ਰੇਟ ਦੱਸ ਕੀ ਹੈ ਸਿਰਫ 250 ਰੁਪਏ ਤੇਲ ਪਾਣੀ ਤੇ ਡਰਾਈਵਰ ਵੀ ਸਾਡਾ ਉਹ ਗੁਲਗੁਲੇ ਜਾ ਹੁਣ ਇਹ ਨਾ ਕਹਿੰਦੇ ਵੀ ਬੋਟੀ ਵੀ ਸਾਡੀ ਏ ਚੱਲ ਐ ਕਰਿਓ ਪਿੰਡ ਆ ਕੇ ਵੱਢ ਖਾਣੇ ਦਾ ਘਰ ਪੁੱਛ ਲਿਓ ਵੱਢ ਖਾਣੇ ਡਰ ਨਾ ਹੀ ਐ ਵੱਢਦੇ ਨਹੀਂ ਬਾਈ ਫਿਕਰ ਨਾ ਕਰ ਸਵੇਰੇ 4 ਵਜੇ ਗੱਡੀ ਤੇਰੇ ਘਰ ਦੇ ਬਾਹਰ ਖੜੀ ਹੋਗੀ 4 ਵਜੇ ਕਿਹੜਾ ਪ੍ਰਭਾਤ ਫੇਰੀ ਤੇ ਜਾਣਾ ਮੈਂ ਬਰਾਤ ਹੀ ਜਾਣਾ ਆਰਾਮ ਨਾਲ 9 ਵਜੇ ਆਇਓ ਠੀਕ ਹੈ ਬਾਈ ਉਹ ਸਾਈ ਵਧਾਈ ਤਾਂ ਦੇ ਜਾ ਜਿਹੜੇ ਨੰਦਾ ਤੋਂ ਬਾਅਦ ਸ਼ਗਨ ਪੈਣਗੇ ਸਭ ਤੋਂ ਪਹਿਲਾਂ ਤੇਰੇ ਹੀ ਮੁੜੂ ਠੀਕ ਹੈ ਬਸ ਟਾਈਮ ਨਾਲ ਆ ਜਾ ਵੀਰੇ ਹੈ ਫਿਕਰ ਨਾ ਕਰ ਤੈਨੂੰ ਤਾਂ ਐਸੀ ਗੱਡੀ ਦੇਵਾਂਗੇ ਜਿਹੜਾ ਅੱਜ ਤੱਕ ਕੋਈ ਚੜਿਆ ਨਹੀਂ ਲੈ ਵੀ ਬਾਂਡਿਆ ਹੋ ਗਿਆ ਮੋਰਚਾ ਫਤਿਹ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਵਾਜੇ ਤੁਸੀਂ ਵਜਾਉਂਦੇ ਜੀ ਜਾਂ ਜਿਵੇਂ ਕਹਿੰਦੇ ਹੁੰਦੇ ਆ ਬਈ ਸਾਡੇ ਤਾਂ ਵਾਜੇ ਵੱਜੇ ਪਏ ਓਵੇਂ ਵੱਜੇ ਹੋਏ ਨੇ ਨਾ ਜੀ ਨਾ ਅਸੀਂ ਵਜਾਉਂਦੇ ਆ ਜੀ ਉਹ ਦੇਖੋ ਮੁੰਡੇ ਤਿਆਰੀ ਕਰ ਰਹੇ ਨੇ ਨਵੇਂ ਨਵੇਂ ਗਾਣਿਆਂ ਦੀ ਮੈਨੂੰ ਲੱਗਦਾ ਵਾਜਾ ਵਜਾਉਂਦੇ ਵਜਾਉਂਦੇ ਇੱਕ ਅੱਧਾ ਢੋਲ ਤੁਸੀਂ ਆਪ ਹੀ ਖਾ ਗਏ ਜੀ ਤੁਹਾਨੂੰ ਪਤਾ ਹੀ ਹੈ ਜੀ ਵਿਆਹ ਸ਼ਾਦੀਆਂ ਦੇ ਸੀਜ਼ਨ 'ਚ ਪਕੌੜੇ ਪਕੂੜੇ ਹੋ ਹੀ ਜਾਂਦਾ ਆ ਛੈਣੇ ਵਰਗਾ ਮੂੰਹ ਵਾਜੇ ਵਜਾ ਕੇ ਹੀ ਹੋਇਆ ਜਾਂ ਜਮਾਂਦਰੂ ਹੀ ਹੈ ਜੀ ਨਾ ਜੀ ਜ਼ੋਰ ਤਾਂ ਲੱਗਦਾ ਹੀ ਹੈ ਜੀ ਫਿਰ ਤੁਹਾਨੂੰ ਪਤਾ ਚਲੋ ਛੱਡੋ ਤੁਸੀਂ ਐਂ ਦੱਸੋ ਵੀ ਹਿਸਾਬ ਕਿਤਾਬ ਕੀ ਹੈ ਵਾਜੇ ਦਾ ਹਾਂਜੀ ਹਾਂਜੀ ਆ ਜਾਓ ਜੀ ਆਹ ਦੇਖੋ ਵੀਰ ਜੀ ਇਹ ਵਰਦੀ ਪਾ ਕੇ ਮੁੰਡੇ ਆਉਣਗੇ 1100 ਰੁਪਏ ਮਾ ਆਹਾਂ ਜੀ ਹਾਂਜੀ ਤੇ ਆਹ ਨੀਲੀ ਵਰਦੀ ਪਾ ਕੇ ਮੁੰਡੇ ਆਉਣਗੇ 2100 ਰੁਪਏ ਮਾ ਤੇ ਉਹ ਲਾਲ ਚਮਕਦਾਰ ਵਰਦੀ ਪਾ ਕੇ ਮੁੰਡੇ ਆਉਣਗੇ 3100 ਰੁਪਏ ਮਾ ਉਹ ਭਾਈ ਸਾਹਿਬ ਤੁਸੀਂ ਵਰਦੀਆਂ ਬੁਰਦੀਆਂ ਛੱਡੋ ਚਾਹੇ ਕੱਚੇ ਬਨੈਣ ਚ ਹੀ ਆ ਜਾਓ ਤੇ ਨਾਲੇ ਸਾਡੇ ਨਾਲ ਕਰੋ ਖੁੱਲੀ ਸਾਈ ਦੇਖੋ ਸਾਡੇ ਰਿਸ਼ਤੇਦਾਰ ਨੇ ਬਹੁਤ ਅਮੀਰ ਚਾਚੇ ਤੋਏ ਮਾਮੇ ਸਾਰਿਆਂ ਨੇ 1000-1000 ਰੁਪਇਆ 800-800 ਰੁਪਇਆ 1200-1200 ਰੁਪਇਆ ਉੱਤੋਂ ਦੀ ਵਾਰ ਨੇ ਕਰਨੇ ਆ ਜੇ ਤਾਂ ਵੱਜਵੇਂ ਪੈਸਿਆਂ 'ਚ ਆਏ ਫਿਰ ਤਾਂ ਓਨੇ ਮਿਲਣਗੇ ਤੁਹਾਨੂੰ ਬਾਕੀ ਵਾਰਨੇ ਸਾਡੇ ਹੋਣਗੇ ਜੇ ਤੁਸੀਂ ਖੁੱਲੀ ਸਾਈ ਕਰਨੀ ਫਿਰ ਸਾਰੇ ਵਾਰਨੇ ਤੁਹਾਡੇ ਹੋਣਗੇ ਚਾਹੇ 10000 ਹੋਵੇ ਚਾਹੇ 20000 ਹੋਵੇ ਤੁਹਾਡਾ ਹੋਊਗਾ ਠੀਕ ਹੈ ਤੁਸੀਂ ਆ ਜਾਓ ਫਿਰ ਗੱਡੀ ਭੇਜ ਦਿਓ ਭਾਜੀ ਉਹ ਗੱਡੀ ਵੀ ਤੂੰ ਆਪ ਹੀ ਕਰ ਲਿਆਈ ਤੈਨੂੰ ਦੇ ਦੂੰਗਾ ਸਾਰੇ ਉਹਦੇ ਪੈਸੇ ਦੁੱਗਣੇ ਦੇ ਕੇ ਤਰੂੰਗਾ ਬਸ ਆ ਜੀ ਤੂੰ ਠੀਕ ਹੈ ਡੋਲੀ ਤੋਂ ਪਹਿਲਾਂ ਪੇਮੈਂਟ ਕਰਾ ਉਹ ਮਖਾ ਬਾਰਨੇ ਬੂਰਨੇ ਵੀ ਤੇਰੀ ਹੋਣਗੇ ਸ਼ਗਨ ਵਾਲੇ ਵੀ ਤੇਰੀ ਹੋਣਗੇ ਤੂੰ ਆ ਜੀ ਬਸ ਫਿਕਰ ਨਾ ਕਰਿਓ ਭਾਜੀ ਅਸੀਂ ਪਹੁੰਚ ਜਾਾਂਗੇ ਟੈਪ ਉਹ ਵੱਢ ਖਾਣੇ ਦਾ ਘਰ ਪੁੱਛ ਲਿਓ ਯਾਦ ਮੱਲੋ ਮੱਲੀ ਆਵੇ ਸੋਹਣੇ ਯਾਰ ਦੀ ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ ਯਾਦ ਮੱਲੋ ਮੱਲੀ ਆਵੇ ਸੋਹਣੇ ਯਾਰ ਦੀ ਪੱਤਿਆਂ ਨਾਲ ਇੱਕ ਪੇੜ ਦੀ ਇੱਕ ਪੀਂਗ ਦੇ ਹਲਾਰੇ ਨਾਲ ਸੋਹਣਿਆ ਹਾਏ ਸੋਹਣਿਆ ਹਾਣੀ ਆਵੇ ਪੱਤਿਆਂ ਨਾਲ ਵੇ ਪੱਤਿਆਂ ਨਾਲ ਇੱਕ ਪੇੜ ਦੀ ਵੇ ਇੱਕ ਪੀਂਗ ਦਾ ਰੁੱਤ ਪਿਆਰ ਚੁੱਪ ਕਰ ਜਾ ਐਦਾਂ ਬਕਵਾਸ ਤਾਂ ਜਮਾ ਹੀ ਨਹੀਂ ਕਰਨਾ ਹੋਰ ਕਿਵੇਂ ਕਰਨਾ ਨਲਕਿਆ ਜਾ ਤੂੰ ਹੀ ਦੱਸ ਦੇ ਅੱਛਾ ਗੱਲ ਸੁਣੋ ਜੇ ਤੁਹਾਨੂੰ ਕੋਈ ਪੁੱਛੇ ਤੁਸੀਂ ਕੌਣ ਹੋ ਤਾਂ ਕੀ ਕਹੋਗੇ ਹਾਏ ਹਾਏ ਆ ਨੀਰੂ ਮੈਂ ਮੰਡੀ ਤੱਕੜ ਤੇ ਮੈਂ ਹੈਲਣ ਹਾਂ ਤੇ ਵੈਲਣ ਓ ਯਾਰ ਐ ਨਹੀਂ ਬੋਲਣਾ ਹੋਰ ਕਿਵੇਂ ਬੋਲੀਏ ਓਹੋ ਸੁਣੋ ਮੇਰੀ ਗੱਲ ਮੈਂ ਦੱਸਦਾ ਕਿਵੇਂ ਚੱਲਣਾ ਤੇ ਕਿਵੇਂ ਗੱਲਬਾਤ ਕਰਨੀ ਉਹ ਬੰਦ ਕਰ ਆ ਦੇਖੋ ਆ ਆ ਏ ਆ ਤੇ ਹੁਣ ਸੁਣੋ ਗੱਲਬਾਤ ਕਿਵੇਂ ਕਰਨੀ ਹੈ ਹੈਲੋ ਹਾਊ ਆਰ ਯੂ ਹਾਊ ਡੂ ਯੂ ਡੂ ਹਾਂ ਲੈ ਵੇ ਤੂੰ ਤਾਂ ਸਾਨੂੰ ਹੀ ਮਾਰ ਦੇਗੇ ਸਾਡੇ ਚ ਹੀ ਰਲ ਜਾ
ਓ ਯਾਰ ਤੂੰ ਕਿਤੇ ਇਹਨਾਂ ਨੂੰ ਸਿਖਾਉਂਦਾ ਸਿਖਾਉਂਦਾ ਆਪ ਹੀ ਨਣਨ ਚ ਭਰਤੀ ਹੋ ਜੀ। ਅੱਛਾ ਠੀਕ ਹੈ ਠੀਕ ਹੈ, ਤੇ ਜੇ ਤੁਹਾਨੂੰ ਕੋਈ ਪੁੱਛੇ ਖਾਣਾ ਕੀ ਹੈ ਤਾਂ ਕੀ ਕਹਿਣਾ? ਕਰੋ ਖਾ ਕੇ ਆਏ। ਜੇ ਤੁਹਾਨੂੰ ਕੋਈ ਪੁੱਛੇ ਕੁਝ ਪੀਣਾ ਤੁਸੀਂ ਕਿਹੋ ਨਹੀਂ ਜੀ ਪੀ ਕੇ ਆਏ ਆ। ਹਾਂ ਹੈ ਵੀ ਐਂ ਤਾਂ ਤੁਸੀਂ ਸਾਨੂੰ ਪਿਆਸੀ ਮਾਰ ਦੋਗੇ। ਨਾ ਬਈ ਨਾ, ਆ ਪੀਣ ਪੂਣ ਵਾਲੀ ਗੱਲ ਨਾ ਪਹਿਲਾਂ ਨਵੇੜ ਲਓ, ਆਪਣੇ ਤਾਂ ਪਿੱਤ ਬਗੈਰ ਨਹੀਂ ਰਹਿ ਜਾਣਾ ਯਾਰ। ਓ ਤੇਰਾ ਬੋਲਣਾ ਜ਼ਰੂਰੀ ਹੈ? ਹੂਰੇ ਨਾ ਖਾਲੀ ਮੇਥੋਂ, ਬਹਿਰ ਚੁੱਪ ਕਰਕੇ। ਤੇ ਜੇ ਕੋਈ ਨੱਚਣ ਟੱਪਣ ਦੀ ਗੱਲ ਕਰੇ ਨਾ ਤੁਸੀਂ ਕਰਾਂਗੇ ਤੂੜਾ। ਦੇ ਪੁੱਤਰਾ ਓ ਨਹੀਂ, ਦੇ ਸਭ ਨੂੰ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਦੇ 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 ਬਾਕੀ ਤੇਰੇ ਡੋਲੀ ਤੋਂ ਬਾਅਦ ਮਿਲਣਗੇ, ਠੀਕ ਹੈ ਹਿਸਾਬ ਬਰਾਬਰ? ਮੰਨ ਗਿਆ ਤੈਨੂੰ ਯਾਰ, ਚੱਲ ਨੱਚ ਫਿਰ। ਉਹ ਬੰਦ ਕਰੋ ਸਾਲੇ, ਐ ਦੂਰੇ ਹੋ ਨੱਚਦੇ ਜਿਵੇਂ ਮੇਰੀ ਭੂਆ ਦੇ ਮੁੰਡੇ ਹੁੰਦੇ ਐ, ਮੈਨੂੰ ਕੋਈ ਪੁੱਛਦਾ ਹੀ ਨੀ। ਚਲੋ ਬਜਾਓ ਬਈ, ਮੈਂ ਨੱਚੂੰਗਾ। ਉਹ ਚੱਲ ਜਾ ਕੇ ਗੱਡੀ 'ਚ ਬੈਠ। ਮੈਨੂੰ ਲੱਗਦਾ ਬੈਂਡ ਵਜਵਾ ਕੇ ਸਾਲਾ ਪੈਸੇ ਨਹੀਂ ਦੇਣਾ ਚਾਹੁੰਦਾ।
ਕੋਈ ਨਾ ਪੁੱਤ ਜਾਏਗਾ ਕਿੱਥੇ ਓਏ ਅਸੀਂ ਤਾਂ ਵੱਡੇ ਵੱਡਿਆਂ ਦੇ ਬੈਂਡ ਵਜਾਤੇ ਚੱਲ ਓਏ ਲਾ ਇਹਦੇ ਮਗਰ ਚੱਲ ਓਏ ਆ ਕਿੱਧਰ ਮੋੜ ਲਈ ਗੱਡੀ ਸਹੁਰੇ ਤਾਂ ਮੇਰੇ ਉੱਧਰ ਹੈ ਬਾਈ ਫਿਕਰ ਨਾ ਕਰੋ ਦੂਏ ਪਾਸੇ ਪੁਲੀ ਟੁੱਟੀ ਹੋਈ ਹੈ ਨਾ ਤੇਰੇ ਪੁਲੀ ਟੁੱਟੇ ਹੋਣ ਦੇ ਚੱਕਰ 'ਚ ਤੂੰ ਮੇਰਾ ਵਿਆਹ ਨਾ ਤੜਵਾ ਦੀ ਬਾਈ ਘਬਰਾ ਨਾ ਕਿਤੇ ਨਹੀਂ ਤੇਰੇ ਪਤੌੜ ਠੰਡੇ ਹੁੰਦੇ ਉਹ ਮੈਂ ਪਤੌੜ ਖਾਣ ਨਹੀਂ ਘਰ ਵਾਲੀ ਲੈਣ ਚੱਲਿਆ ਪਤੌੜ ਠੰਡੇ ਨਹੀਂ ਹੁੰਦੇ ਓਏ ਤੈਨੂੰ ਕਿਹਾ ਮੈਨੂੰ ਇਹ ਤਾਂ ਦੱਸ ਦੇ ਤੂੰ ਲਈ ਕਿੱਧਰ ਫਿਰਦਾ ਮੈਨੂੰ ਬਾਈ ਮੈਨੂੰ ਤਾਂ ਆਪ ਨਹੀਂ ਪਤਾ ਹੋਰ ਤੇਰੇ ਬੁੜੇ ਨੂੰ ਪਤਾ ਮੈਨੂੰ ਤਾਂ ਤੂੰ ਲੱਗੀ ਵੀ ਬੱਚੇ ਚੱਕਣਾ ਜਾ ਜਾਂਦਾ ਉੱਤੋਂ ਆ ਗੁੰਡਿਆਂ ਵਾਲੀ ਗੱਡੀ ਲਈ ਫਿਰਦਾ ਹੋਰ 250 'ਚ ਤੈਨੂੰ ਕਿਹੜਾ ਹੈਲੀਕਾਪਟਰ ਲੈਦਾ ਜੇ ਜ਼ਿਆਦਾ ਬੈਂ ਬੈਂ ਕੀਤੀ ਨਾ ਦੇਖ ਲਈ ਗੱਡੀ ਨਹਿਰ 'ਚ ਤਾਰ ਤੂੰ ਚੁੱਪ ਕਰਕੇ ਬੈਠ ਨਹਿਰ 'ਚ ਤਾਰ ਨੂੰ ਇਹ ਕਿਸ਼ਤੀ ਹੈ ਹਾਂ ਤਾਰਾ ਚੁੱਪ ਨਹੀਂ ਕਰਦਾ ਬੈਠ ਚੁੱਪ ਕਰਕੇ ਤੂੰ ਪਹੁੰਚ ਸਹੀ ਫਿਰ ਦੱਸੂ ਤੈਨੂੰ ਪੰਜੀ ਦਾ ਭੌਣ ਕੀ ਹੁੰਦਾ ਪਤਾ ਨਹੀਂ ਕਿਹੜਾ ਮਾੜਾ ਵਕਤ ਸੀ ਮੈਂ ਇਹਦੀ ਗੱਡੀ ਕਰ ਲਈ ਕਿਰਾਏ ਤੇ ਗੱਲ ਸੁਣੋ ਜੀ ਮੈਨੂੰ ਤਾਂ ਸਾਰੇ ਦੂਜੇ ਹੀ ਲੱਗੇ ਜਾ ਰਹੇ ਨੇ ਅਮੀਰ ਲੋਕ ਏਦਾਂ ਹੀ ਹੁੰਦੇ ਆ ਚੱਲ ਚੱਲੀਏ ਇੱਧਰ ਆਇਓ ਮੈਨੂੰ ਤਾਂ ਇਹ ਹੋਰ ਉਂਝੇ ਲੱਗਦੇ ਆ ਜਿਹੜਾ ਫੋਟੋ ਵਾਲਾ ਮੁੰਡਾ ਸੀ ਉਹ ਮਧਰਾ ਸੀ ਇਹ ਮੁੰਡਾ ਤਾਂ ਲੰਬਾ ਹੈ ਮੈਨੂੰ ਤਾਂ ਦਾਲ 'ਚ ਕੁਝ ਕਾਲਾ ਲੱਗਦਾ ਹੈ ਭੈਣ ਜੀ ਤੁਸੀਂ ਇੱਥੇ ਹੀ ਖੜ ਗਏ ਆ ਜਾਓ ਚਾਹ ਪਾਣੀ ਪੀਂਦੇ ਆ ਆਏ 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 ਨਾਲੇ ਮੁੰਡਾ ਉਹੀ ਹੈ ਆ ਜਾਓ ਮੁੰਡਾ ਉਹੀ ਹੈ ਇਹਨੂੰ ਕੀ ਪਤਾ ਮੁੰਡੇ ਦੀ ਗੱਲ ਹੋ ਰਹੀ ਹੈ ਕੋਈ ਗੜਬੜ ਹੈ ਚਲੋ ਦੇਖੀਏ ਬਾਪੂ ਤੂੰ ਮੇਰੇ ਨਾਲ ਰਹੀ ਮੈਨੂੰ ਡਰ ਜਿਹਾ ਲੱਗੀ ਜਾਂਦਾ ਹੈਗਾ ਮੈਂ ਘਬਰਾਉਣ ਵਾਲੀ ਕੋਈ ਗੱਲ ਹੀ ਨਹੀਂ ਮੈਂ ਜਮਾਂ ਤੇਰੇ ਨਾਲ ਹਾਂ ਚਲ ਠੀਕ ਹੈ ਬਾਪੂ ਮਰ ਗਿਆ ਓਏ ਬਾਪੂ ਤੈਨੂੰ ਕਿਹਾ ਸੀ ਨਾ ਉਹਨਾਂ ਨੂੰ ਪਤਾ ਲੱਗਿਆ ਗੋਲੀ ਚਲਾਤੀ ਪੁੱਤ ਕਿਉਂ ਘਬਰਾਈ ਜਾਂਦਾ ਜਮਾਂ ਹੀ ਨਹੀਂ ਪਤਾ ਲੱਗਿਆ ਜੇ ਪਤਾ ਲੱਗਿਆ ਹੁੰਦਾ ਗੋਲੀ ਹਵਾ 'ਚ ਨਹੀਂ ਸਿੱਧੀ ਤੇਰੇ ਗਿੱਟੇ ਤੇ ਆਉਣੀ ਸੀ ਸ਼ੇਰ ਬਣ ਚੱਲ ਮੈਂ ਤੇਰੇ ਵਾਲੀ ਸਾਈਡ 'ਤੇ ਉਤਰ ਜਾ ਨਹੀਂ ਉੱਧਰ ਦੀ ਉੱਤਰ ਠੀਕ ਹੈ ਤੁਸੀਂ ਸੁਰਿੰਦਰ ਸੁੰਦਾ ਸੁਣਿਆ ਜੀ ਹਾਂ ਹਾਂ ਕਾਲੇ ਰੰਗ ਦੇ ਮੈਂ ਨਾ ਜੀ ਉਹਦੇ ਨਾਲ ਕੋਰਸ ਕਰ ਦਿੰਦਾ ਪਿੱਛੇ ਖੜ ਕੇ ਤਾਂ ਲੱਗਦਾ ਜੀਜਾ ਜੀ ਸੇਰਾ ਚੱਕੋ ਪਹਿਲਾਂ ਮੂੰਹ ਤਾਂ ਮਿੱਠਾ ਕਰ ਦਿਓ ਹਾਂਜੀ ਉਹ ਕੋਈ ਸਾਡਾ ਵੀ ਮੂੰਹ ਮਿੱਠਾ ਕਰਾ ਦਿਓ ਅੱਛਾ ਬਾਲਾ ਕਾਲੇ ਪਹਿਲਾਂ ਤੂੰ ਹੀ ਮੂੰਹ ਮਿੱਠਾ ਕਰ ਬਾਕੀ ਦੀਆਂ ਗੱਲਾਂ ਛੱਡੋ ਜੀਜਾ ਜੀ ਸਭ ਤੋਂ ਪਹਿਲਾਂ ਨਾ ਮੈਨੂੰ ਤੁਸੀਂ ਆਪਦਾ ਮੂੰਹ ਦਿਖਾਓ ਨਾ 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 ਜੀ ਇਹਨੂੰ ਨਾ ਹੱਥ ਲਾਇਓ ਸਾਨੂੰ ਨਾ ਜੀ ਜੋਤ ਵਾਲੇ ਬਾਬੇ ਨੇ ਕਿਹਾ ਜਿੰਨਾ ਚਿਰ ਲਾਮਾ ਨਹੀਂ ਲੈਂਦਾ ਨਾ ਉਨਾ ਚਿਰ ਮੂੰਹ ਨਹੀਂ ਦਿਖਾਉਣਾ ਕਿਉਂ ਬਈ ਮੈਨੂੰ ਲੱਗਦਾ ਨਾ ਜੀਜਾ ਜੀ ਦੇ ਮਾਤਾ ਨਿਕਲੀ ਹੋਈ ਹੈ ਚਲੋ ਇਹ ਤਾਂ ਟਾਈਮ ਟਾਈਮ ਦੀ ਗੱਲ ਹੈ ਜੀ ਕਿਸੇ ਦੀ ਮਾਤਾ ਵੀ ਨਿਕਲ ਸਕਦੀ ਹੈ ਤੇ ਕਿਸੇ ਦੀ ਕੁੜੀ ਵੀ ਨਿਕਲ ਸਕਦੀ ਹੈ ਉਹ ਚਲੋ ਬਈ ਚਲੋ ਹੁਣ ਕੀ ਲੜ ਗਿਆ ਤੇਰੇ ਬਾਈ ਮੈਨੂੰ ਜਲਾਬ ਲੱਗਿਆ ਸਵੇਰ ਤੇ ਜਿਹੜੇ ਹਿਸਾਬ ਨਾਲ ਤੂੰ ਲਿਚਕੜੀਆਂ ਜਾਂ ਕਰਦਾ ਨਾ ਤੇਰੇ ਥਪੜੇ ਵੀ ਲੱਗਣ ਵਾਲੇ ਨੇ ਜਾਵਾਂ ਬਾਈ ਜਾ ਛੇਤੀ ਕਰ ਹੁਣ ਪਾਣੀ ਨਾ ਡਿੱਗਦਾ ਰਹੀ ਉੱਥੇ ਰੋੜਾ ਰੋੜਾ ਦੇਖ ਲਈ ਕੋਈ ਠੀਕ ਹੈ ਬਾਈ ਆਹੋ ਸ਼ਿਕਾਰ ਵੇਲੇ ਕੁੱਤੀਆਂ ਮਤਾਈ ਛੇਤੀ ਮੁੜੀ ਹੁਣ ਵੀ ਜੇ ਅੰਨ ਬਗਾਨਾ ਤਾਂ ਢਿੱਡ ਤਾਪਦਾ ਹੀ ਹੈ ਸਾਲੇ ਬੋਰੇ ਵਾਂਗੂ ਭਰ ਲੈਂਦੇ ਇਹਦਾ ਤਾਂ ਹਾਰਨ ਵੀ ਨਹੀਂ ਵੱਜਦਾ ਵੱਜ ਪੋ ਪਤਾ ਨਹੀਂ ਕਿੱਧਰ ਮਰ ਗਿਆ ਉਹ ਮਾਮਾ ਦੇਖ ਜਲਾਬਾਂ ਨਹੀਂ ਫੜ ਲਿਆ ਉਹਨੂੰ ਪਤਾ ਨਹੀਂ ਕਿੱਧਰ ਗਿਆ ਮੈਂ ਦੇਖ ਕੇ ਆਇਆ ਜਰਾ ਉਹਨੂੰ ਸਾਲਾ ਕਿੱਧਰ ਮਰ ਗਿਆ ਠੇਲੇ ਵਰਗੇ ਮੂੰਹ ਜਿਹਾ ਭੱਜ ਗਿਆ ਉਹ ਭੱਜ ਗਿਆ ਕਿੱਧਰ ਭੱਜ ਗਿਆ ਪਤਾ ਨਹੀਂ ਪਰ ਭੱਜ ਗਿਆ ਲੱਭਿਆ ਨਹੀਂ ਮੈਨੂੰ ਜੀਜਾ ਜੀ ਮੂੰਹ ਤਾਂ ਦਿਖਾ ਦਿਓ ਨਾ ਭੈਣ ਬਣ ਕੇ ਰਹਿਣ ਦੇ
हाय तुसी मैंने पहन क्या आज दे दिन ता पहनी बन जा मैंने नहीं पता मुंह दिखाओ ना ना मैंने नहीं पता बस मुंह दिखाओ गल सुनो जी मैंने सेरे दे अंदर कोई गड़बड़ लग दी है अन्नी है सही ते बन्ने है सेरा मैं आख्या है सेरे दे अंदर कोई गड़बड़ है तू बह जानी ओ देख सेरे दे अंदर ते परोना है तेरा दिमाग ठिकाने ते नहीं है तू जा पता ते लगा जा चंगा जाना फड़े दाल जी मेनू ना दाल दे विच कुछ काला काला लग रहा है जीरा होना है या फिर सबूती काली मिर्च होनी है यार तू दाल जरूरी खानी है और कोई सब्जी खा ला नहीं नहीं दार जी तुसी मेरी गल नहीं समझे हाँ। परौना थोड़ा चेहरा नहीं दिखा हाँ। रहा ते एथे रिश्तेदार ते परौने दे चेहरे नु वेखन नु बैठे ने ओ पाजे तुसी शगन फड़ाओ असि थानू चेहरा भी दिखा देंदे दार जी शगन ता मैं दे दिना हैगा है तुसी चेहरा ते दिखाओ शगन देओ आओ चेहरा दिखाइए मुंडा केड़ा पेंगा है आओ देखो चेहरा बेटा जी आ पर्दा चुको नहीं मेरे कहन दा मतलब है ए सेरा चुको नहीं डैडी जी मैनू संग लगदी है जी बेटा मैं तेनू सेरा चुकन नु कहा है मैं केड़ा तेनू कपड़े लान नु कहा जेड़ी संग लगदी है चुको चुको सेरा चुको सेरा ता मैं चक लेना जी पर मेरी एक शर्त है जी दसो पहला तुसी सारे ने अखा मिचो जिन्ना चर मैं नहीं कहना अखा खोलो ना बेटा तू सेरा चुकन लग गया कि जादू करन लग गया भाई प्रौणा कहंदा है ता सारे जने अखा मीट लो अखा भाई सारे जने अखा मीचो सारे ओ अखा ते हाथ धर लो सारे जिन्ना चर मैं नहीं कहना उन्ना चर किसी ने अखा नहीं खोलनी बिल्कुल ठीक है बिंदा बेटा जी अखा खोल लिए थोड़ी कुड़ी प्रौणा लेके भज गई भजन की की लोड़ सी ब्याह तो मैं करवाई रहा सी ओहो दूजा प्रौणा लेके भज गई कुड़ी दे दो दो परौने ए ते मुबारक वाली गल भाई बेइज्जती वाली गल बेइज्जती हो गई साडी ओए फड़ो उन्हां नूं ओए फड़ो उन्हां नूं कोई फड़ो तो सही ओए फड़ो उन्हां नूं ओ आ जाओ तुम फड़ लो कोई ओ जल्दी आ जाओ लग ना जान भाई लाण कहने गुलाब जामुन ते रसगुल्ले दी तुक्की कड रखी है छेती माड़ा जी पाके कम नबेड़ मैनू आए लगदा नाल के कुटना पवा दन पंतरू मेरी सुनदा कौन है मैं कह के लाया जी थानू अखी ट्रेंड करांगी जी इन्हां नूं साले कितें फड़ेगा ना मैथों तां भज्जा नहीं जाणा क्यों तंबू जिड़ा दा मेरे सिर ते सिरा लवा के लै के आयो मैनू तां रिश्तेदार कई सालां तों भुखे लगदे आ भुखे जी तैनू इह भुखे लगदे आ मैनू तां इह कुछ होर ही लगदे आ कोई ना कोई गड़बड़ हैगी जरूर चलो चलो जयमाला दी तैयारी करो हाँ। उठो उठो चलो छेती करो चलो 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 ले फड़ पैने थोड़ी को करना जो करने लोग अच्छा मैं चाह लेके आवां ਨਾਲ ਪਕੌੜੇ ਸਮੋਸੇ ਵੀ ਲਈ ਜਲੇਬੀਆਂ ਵੀ ਲਈ ਹਾਂ ਤੂੰ ਚਪੇੜ ਨਾ ਖਾ ਲੈ ਕਿਤੇ ਬੈਠ ਤੇ ਰਾਮ ਨਾ ਵਾਹ ਮੇਰੇ ਲਈ ਲਾਈ ਨੋ ਨਾ ਮਾਰ ਉਹ ਰੋਟੀ ਨਹੀਂ ਖਾ ਕੇ ਆਇਆ ਤੇ ਚਲਾ ਉਹ ਮੈਂ ਕਹਿੰਦਾ ਹੋਰ ਤੇ ਚਲਾ ਤੈਨੂੰ ਡਰ ਨਹੀਂ ਲੱਗਦਾ ਜੇ ਡਰ ਲੱਗਦਾ ਹੁੰਦਾ ਤੈਨੂੰ ਐਵੇਂ ਆਉਣ ਨਾ ਆਉਂਦਾ ਮੈਂ ਕਰਾ ਲਾ ਵਿਆਹ ਫਿਰ ਕਹਿੰਦੇ ਰਿਸ਼ਤੇਦਾਰ ਟਕਰਾ ਗੰਦ ਪਾਇਆ ਫਾਈਲ ਚੱਲ ਚੱਲ ਫੜ ਕੇ ਚੱਲ ਆ ਤੂੰ ਸਾਨੂੰ ਕਹਿੰਦੇ ਰਿਸ਼ਤੇਦਾਰ ਟਕਰਾ ਤੇ ਤੁਸੀਂ ਬੋਲਦੇ ਕਿਉਂ ਨਹੀਂ ਜੀ ਮੈਨੂੰ ਤਾਂ ਦਾਲ ਕਾਲੀ ਲੱਗਦੀ ਹੈ ਮੈਨੂੰ ਤਾਂ ਮੁੰਡੇ 'ਚ ਕੋਈ ਕਾਣ ਮੀਣ ਲੱਗਦੀ ਹੈ ਕਿੱਥੇ ਹੈ ਮੁੰਡਾ
ਬੁਲਾਓ ਮੁੰਡੇ ਨੂੰ ਹੁਣ ਬੋਲਦੀ ਕਿਉਂ ਨਹੀਂ ਹੁਣ ਪੱਟਾ ਜਾ ਬਣ ਗਈ ਬੋਲ ਹਾਏ ਕੀ ਚੱਜ ਕਰਦੇ ਨੇ ਚੁੱਪ ਕਰੋ ਕੀ ਕਾਮਾ ਰੌਲੀ ਪਾਈ ਆ ਸਾਰਿਆਂ ਨੇ ਮੈਂ ਦੱਸਦੀ ਇਹਦੇ ਵਿੱਚ ਕੀ ਗੱਲ ਹੈ ਇਹ ਕਿਸੇ ਦਾ ਕੋਈ ਕਸੂਰ ਨਹੀਂ ਹੈ ਸਾਰਾ ਕਸੂਰ ਮੇਰਾ ਹੈ ਇਹਨਾਂ ਦੀ ਇੰਨੀ ਹਿੰਮਤ ਪਈ ਹੈ ਸਾਨੂੰ ਹਰਾ ਦੇਣ ਉਹ ਵੀ ਇੱਕ ਟੁੱਟੀ ਜੀ ਸਕੂਟਰੀ ਨਾਲ ਕੱਢ ਕੇ ਜਿੱਤ ਗਏ ਬਈ ਜਿੱਤ ਗਏ ਜਿੱਤਣਾ ਨਹੀਂ ਫੜਨਾ ਆਪਾਂ ਹੋਰ ਹੀ ਗੱਲਾਂ ਕਰੀਏ ਫੜਨਾ ਹੈ ਰੋਕ ਗੱਡੀ ਭੱਜ ਕੇ ਫੜੀਏ ਇਹਨਾਂ ਨੂੰ ਆਪਾਂ ਗੱਡੀ ਤੇ ਫੜਾਂਗੇ ਇਹਨਾਂ ਦੇ ਟਾਇਰ 'ਚ ਗੋਲੀ ਮਾਰ ਦੇ ਬਾਈ ਉਹ ਬਾਈ ਕਿੰਨਾ ਉਹ ਇੱਕੋ ਹੀ ਸੀ ਉਹ ਤਾਂ ਮੈਂ ਵਿਆਹ 'ਚ ਚਲਾਤੀ ਸੀ ਸੋ ਸਾਰੀ ਗੱਲ ਇਹ ਸੀ ਇਹ ਰਿਸ਼ਤਾ ਮੈਂ ਕਰਵਾਇਆ ਏ ਬੋਲੋ ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਬੋਲੋ ਹੁਣ ਬੋਲਦਾ ਕਿਉਂ ਨਹੀਂ ਕਿੱਥੇ ਨੇ ਪੰਮਾ ਤੇ ਦੱਸੀ ਓਏ ਆ ਜਾ ਬਾਈ ਓਏ ਕਿ ਉਦੋਂ ਆਏਗਾ ਜਦੋਂ ਸਰਬਾਲਾ ਮਾਂਜਤਾ ਦੋਵੇਂ ਇੱਧਰ ਆਓ ਓ ਵੀਰੇ ਤੇਰੇ ਚੱਕਰ 'ਚ ਮੇਰੇ ਛਿੱਤਰ ਪੈ ਜਾਣੇ ਸੀ ਉਹ ਛੇਤੀ ਕਰ ਹੁਣ ਹਾਰ ਪਾ ਮੇਰੀ ਇੱਕ ਹੋਰ ਫਰਕਣ ਲੱਗ ਗਈ ਤੂੰ ਫਿਕਰ ਨਾ ਕਰ ਨੀ ਕੁੜੀਏ ਚੱਕੀ ਕੀ ਜਾਣੀ ਹੈ ਪਾ ਮੁੰਡੇ ਨੂੰ ਹਾਰ ਚੱਲ ਵੇ ਮੁੰਡਿਆ ਅਸੀਂ ਤਾਂ ਆਪਣੀ ਕੁੜੀ ਵੱਲ ਕਦੇ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਣ ਦਿੱਤਾ ਓਏ ਤੂੰ ਸਾਡੀ ਕੁੜੀ ਚੁੱਕ ਲਿਆ ਉਹ ਇੰਨੀ ਤੇਜ਼ ਵੀ ਕੋਈ ਸਕੂਟਰ ਚਲਾਉਂਦਾ ਹੁੰਦਾ ਉਹ ਵੀ ਕੁੜੀ ਨੂੰ ਬਿਠਾ ਕੇ ਜੇ ਕੁੜੀ ਨੂੰ ਸਿੱਟਿਆ ਹੁੰਦਾ ਫੇਰ ਜੇ ਮੈਂ ਹੌਲੀ ਲੈ ਕੇ ਹੁੰਦਾ ਤਾਂ ਤੁਸੀਂ ਮੈਨੂੰ ਸਿੱਟ ਲੈਣਾ ਸੀਗਾ ਜੀ ਪੁਰਾਣਾ ਸਾਹਿਬ ਤੁਸੀਂ ਵੀ ਗਲਤ ਵਿਆਹ ਦੇ ਵਿੱਚ ਆ ਗਏ ਹੋ ਤੁਸੀਂ ਇੱਥੇ ਨਹੀਂ ਉਧਰ ਹੋਣੇ ਚਾਹੀਦੇ ਸੀ ਇਹ ਬਿੱਜੂ ਜਾ ਵੀ ਸਾਡੇ ਵੱਲ ਹੀ ਤੁਰੀ ਫਿਰਦਾ ਸੀਗਾ ਮੇਰੇ ਤਾਂ ਸਿਹਰਾ ਬੰਨਿਆ ਵਾ ਸੀ ਮੈਨੂੰ ਤਾਂ ਜਿੱਥੇ ਲਾਇਆ ਮੈਂ ਆ ਗਿਆ ਜੀ ਇੱਕ ਤਾਂ ਸਾਡਾ ਪ੍ਰਾਹੁਣਾ ਬਾਲਾ ਹੀ ਭੋਲਾ ਹੈ ਚਲੋ ਕੋਈ ਗੱਲ ਨਹੀਂ ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਤੁਸੀਂ ਬੇਟਾ ਜੀ ਉੱਧਰ ਖੜੇ ਹੋ ਜਾਓ ਤੇ ਤੁਸੀਂ ਪੁੱਤਰ ਜੀ ਇੱਥੇ ਖੜੇ ਹੋ ਜਾਓ ਤੇ ਕਾਕਾ ਤੂੰ ਕਿਤੇ ਵੀ ਪੱਧਰੀ ਜੀ ਥਾਂ ਦੇਖ ਕੇ ਖੜਾ ਹੋ ਜਾ ਓ ਨਹੀਂ ਜੀ ਤੁਸੀਂ ਗਲਤ ਸਮਝ ਰਹੇ ਹੋ ਮੈਂ ਇਹਨੂੰ ਪਿਆਰ ਕਰਦਾ ਓ ਪਰੋਣਿਆ ਤੇਰੀ ਘਰ ਵਾਲੀ ਨੂੰ ਕੋਈ ਤੇਰੇ ਸਾਹਮਣੇ ਹੀ ਪਿਆਰ ਕਰੀ ਜਾ ਰਿਹਾ ਓ ਮਾੜੀ ਮੋਟੀ ਤਾਂ ਸ਼ਰਮ ਕਰ ਚਲੋ ਛੱਡੋ ਆਪਾਂ ਕੀ ਲੈਣਾ ਕਲਯੁਗ ਹੈ ਜੀ ਇੰਨਾ ਵੀ ਕਲਯੁਗ ਨਹੀਂ ਆ ਗਿਆ ਹੈ ਤੁਸੀਂ ਤਾਂ ਗੋਰਿਆਂ ਨੂੰ ਵੀ ਟੱਪ ਗਏ ਨਾਲੇ ਹੱਥ ਕਿਉਂ ਫੜਿਆ ਕੁੜੀ ਦਾ ਓਏ ਹੱਥ ਛੱਡ ਦੇ ਕੁੜੀ ਦਾ ਨਹੀਂ ਮੈਂ ਹੱਥ ਤੇ ਦੰਦੀ ਵੱਢ ਦੂੰ ਕੀ ਹੋਇਆ ਧੀਏ ਕਿਹਨੇ ਰਵਾਇਆ ਤੈਨੂੰ ਤੁਸੀਂ ਦੋਨਾਂ ਨੇ ਹੈ ਜਿੱਥੇ ਤੱਕ ਮੈਨੂੰ ਯਾਦ ਹੈ ਮੈਂ ਤਾਂ ਤੈਨੂੰ ਕਦੇ ਵੀ ਨਹੀਂ ਰਵਾਇਆ ਚਾਚਾ ਜੀ ਮੈਂ ਉਹਨੂੰ ਨਹੀਂ ਇਹਨੂੰ ਪਿਆਰ ਕਰਦੀ ਆ ਤੇ ਮੈਂ ਇਹਨੂੰ ਪਿਆਰ ਕਰਦੀ ਆ ਨਹੀਂ ਜੀ ਇਹਨਾਂ ਤੋਂ ਨਹੀਂ ਗੱਲ ਬਣਨੀ ਮੈਂ ਸਮਝਾਉਣਾ ਚਾਹੁੰਦਾ ਉਹ ਇਹਨੂੰ ਪਿਆਰ ਕਰਦਾ ਉਹ ਇਹਨੂੰ ਪਿਆਰ ਕਰਦੀ ਹੈ ਇਹ ਮੈਨੂੰ ਪਿਆਰ ਕਰਦੀ ਓਏ ਓਏ ਕੋਈ ਮੇਰੇ ਬਿਜਲੀਆਂ ਲਵਾ ਦੋ ਉਹ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿਹਨੂੰ ਪਿਆਰ ਕਰੀ ਜਾ ਰਿਹਾ ਚਾਚਾ ਜੀ ਮੈਂ ਉਹਦੇ ਨਾਲ ਕਦੇ ਖੁਸ਼ ਨਹੀਂ ਰਹਿ ਸਕਦੀ ਕਿਉਂਕਿ ਮੈਂ ਉਹਨੂੰ ਪਿਆਰ ਹੀ ਨਹੀਂ ਕਰਦੀ ਉਹ ਬੰਦੂਕ ਫੜਾ ਮੈਨੂੰ ਖਬਰਦਾਰ ਮਾਫ ਕਰੀ ਵੀਰੇ ਅਸੀਂ ਆਪਣੀ ਭਤੀਜੀ ਦਾ ਵਿਆਹ ਤੇਰੇ ਨਾਲ ਨਹੀਂ ਕਰਾ ਸਕਦੇ ਐਂ ਕਿਵੇਂ ਨਹੀਂ ਕਰਾ ਸਕਦੇ ਵਿਆਹ ਸਾਡੀ ਵੀ ਕੋਈ ਇੱਜ਼ਤ ਹੈ ਲੈ ਤੁਹਾਡੀ ਭਤੀਜੀ ਦੀ ਖੁਸ਼ੀ ਕਰਕੇ ਅਸੀਂ ਆਪਦੇ ਵੀਰ ਦਾ ਉਹੀ ਕੱਦੂਕਸ ਕਰਾ ਲਈਏ ਚੁੱਪ ਨਹੀਂ ਰਹਿੰਦਾ ਓਏ ਹੁਣ ਤਾਂ ਸਾਡੀ ਭਤੀਜੀ ਦਾ ਵਿਆਹ ਉੱਥੇ ਹੀ ਹੋਏਗਾ ਜਿੱਥੇ ਇਹ ਚਾਹੇਗੀ ਨਹੀਂ ਮੈਂ ਆਪਣੇ ਗੋਲੀ ਮਾਰ ਲਾਂਗਾ ਉਹ ਮੇਰੇ ਗੋਲੀ ਵੱਜ ਗਈ ਹੁਣ ਨਹੀਂ ਬਚਦਾ ਮੈਂ ਧੀਏ ਮੈਨੂੰ ਮਾਫ਼ ਕਰ ਦੇ ਉਹ ਮੇਰਾ ਮੂੰਹ ਕੀ ਦੇਖ ਰਿਹਾ ਬੰਦੂਕ ਫੜ ਬਾਈ ਇੱਥੇ ਨਹੀਂ ਚੱਲੀ ਗੋਲੀ ਉੱਥੇ ਚੱਲੀਏ ਗੋਲੀ ਜੇ ਜਾਨ ਦੀ ਸਲਾਮਤੀ ਚਾਹੁੰਦੇ ਤਾਂ ਹੱਥ ਥੱਲੇ ਕਰੋ ਓਏ ਨਹੀਂ ਤਾਂ ਇਸ ਵਿਆਹ ਦੇ ਮਾਹੌਲ ਨੂੰ ਜੰਗ ਸਿੰਘ ਜੰਗ ਦੇ ਮੈਦਾਨ ਵਿੱਚ ਬਦਲ ਦੂ ਨਾਲੇ ਮੇਰੀ ਘਰ ਵਾਲੀ ਨੂੰ ਬੇਨਤੀ ਹੈ ਕਿ ਨਿਮਰਤਾ ਸਹਿਤ ਮੇਰੇ ਹਾਰ ਪਾਵੇ ਤੇ ਆਪਣੇ ਘਰ ਨੂੰ ਚੱਲੀਏ ਤੁਸੀਂ ਕੌਣ ਵੀਰ ਜੀ ਹਾਕਮ ਬਖਤੜੀ ਵਾਲਾ ਖਾੜਾ ਲਾਉਣਾ ਇੱਥੇ ਵਿਆਹ 'ਚ ਧੀ ਦਾ ਨਹੀਂ
सेरा तो मेरा गिट्टिया तक लमकता है, प्रौणा व्याहुण आया इत्थे। लोकर लो क्यों नू पांडा, प्रौणे दी तो इत्थे सेल लगी पई है, एक होर आ गया। हाय वीर जी, मैनू लगता है कि तुसी गलत ब्याह दे विच आ गए हो। ओ मैं गलत गड्डी च जरूर बह गया सी, गलत ब्याह च नहीं आया। मेरे नाल जल्दी तुरो इनू। मेरी बहू नूं बुलाया कल्ली नूं, सारा टब्बरी तुरिया आउंदा है, इहदे च गोलियां पैंदियां ने, पचकारी नहीं है भी तुहाडे कपड़े खराब हो जाणगे। जे मेरी बंदूक खोली ना मैं इट मारदी मत्थे च सारिआं दे। बई यार मिन्नत वाली गल ही है यार, बड़ा औखा रिश्ता सिरे चढ़िआ। बई यार असीं इक दूजे नूं प्यार करदे आ। बई होलण दे इहनां दा ब्याह यार, तेरा रिश्ता मैं करा दूं साडी सकीरी च। वीर बन के मन जा, ओ घट तो घट सेरिआं दी शर्म तां कर लैंदी। ए मैं तेरे करके लाए सी, तू नहीं बने सी मेरे। ए मंजू प्लीज। चलो जे फिर बड़ा ही जोर पाउने हो तां एक शर्त ते मनूंगा। केड़ी भाई? की? जिन्ने भी शगन वाले पैसे आउणगे ओ मेरे होणगे। लैली लैली ठीक है। चुप करके बजा, नहीं तो उसी छड़े जिथे पहला जट गया। मैनू की फर्क पैंदा, हुण तो सारा कर्जा लाता। लो जी हुण बटे ने सही छले मंदिया। ਨਿੱਤ ਪਰ ਬੋਜ਼ ਵੇ ਜੈਗੁਆਰ ਵਾਲਿਆਂ ਦੇ ਰੋਜ਼ ਰੋਲੇ ਰੋਜ਼ ਵੇ ਓਟੀ ਵਾਲਿਆਂ ਦੇ ਮੋੜੇ ਚੰਨਾ ਨਿੱਤ ਪਰ।